ਜਸ ਪੰਜਾਬੀ ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਆਸ਼ਮਿਤਾ, ਤੁਸੀਂ ਵੇਖ ਰਹੇ ਹੋ ਵਿੱਚ ਦੁਨੀਆ ਸੇਵ ਕਮਾਈਏ। ਅੱਜ ਆਪਾਂ ਪਹੁੰਚੇ ਹਾਂ ਵੈਸਟ ਲੇਕ ਓਹਾਇਓ, ਐਂਡ ਇੱਥੇ ਵਸਦੀ ਕਮਿਊਨਿਟੀ ਨਾਲ ਗੱਲ ਹੋ ਰਹੀ ਹੈ ਕਿ ਉਹ ਕਿਸ ਤਰ੍ਹਾਂ ਸਿੱਖੀ ਪੰਥ ਦੀ ਅਤੇ ਜੋ ਆਪਣੀ ਕਮਿਊਨਿਟੀ ਹੈਗੀ, ਭਾਵੇਂ ਉਹ ਪੰਜਾਬੀ ਕਮਿਊਨਿਟੀ ਇੰਡੀਆ ਵਿੱਚ ਵਸਦੀ ਹੋਏ, ਭਾਵੇਂ ਉਹ ਵੈਸਟਰਨ ਕੰਟਰੀਜ਼ USA, ਕੈਨੇਡਾ, UK ਵਿੱਚ ਵਸਦੀ ਹੋਏ, ਕਿੱਦਾਂ ਉਹ ਪੰਜਾਬ ਅਤੇ ਸਿੱਖੀ ਦੇ ਪ੍ਰੋਗਰੈਸ ਲਈ ਕੋਸ਼ਿਸ਼ਾਂ ਵਿੱਚ ਲੱਗੇ ਹੋਏ ਹੈ। ਅਤੇ ਅੱਜ ਗੱਲ ਹੋ ਰਹੀ ਹੈ ਮਿਸਟਰ ਗੁਰਚਰਨ ਸਿੰਘ ਅਤੇ ਉਹਨਾਂ ਦੀ ਮਿਸਿਜ਼ ਹਰਲੀਨ ਕੌਰ ਦੇ ਨਾਲ। ਸਭ ਤੋਂ ਪਹਿਲੇ ਤੁਹਾਡਾ ਸਵਾਗਤ ਅਤੇ ਥੈਂਕ ਯੂ ਸੋ ਮੱਚ। ਅਤੇ ਗੁਰਚਰਨ ਸਿੰਘ ਜੀ, ਤੁਸੀਂ ਕਲੀਵਲੈਂਡ ਵਿੱਚ ਇੱਥੇ ਵੈਸਲੇ ਕਮਿਊਨਿਟੀ ਦੇ ਕਾਫੀ ਪੁਰਾਣੇ ਮੈਂਬਰ ਹੈਗੇ, ਐਂਡ ਕਦੋਂ ਕਿਸ ਸਾਲ ਤੁਸੀਂ ਇੱਥੇ ਸੈਟਲ ਹੋਏ? ਅਸੀਂ 1986 ਆਏ ਸੀ। ਅੱਛਾ ਜੀ। ਸਿੰਸ ਦੈਨ ਵੀ ਸੈਟਲਡ ਹੈ। ਐਂਡ ਤੁਸੀਂ ਕਿਸ ਕਾਰੋਬਾਰ ਵਿੱਚ ਉਸ ਟਾਈਮ ਤੋਂ ਲੱਗੇ ਹੋਏ ਹੋ ਇੱਥੇ? ਅਕਾਊਂਟਿੰਗ ਮੈਨੇਜਮੈਂਟ, ਅਕਾਊਂਟਿੰਗ ਟੈਕਸ ਐਂਡ ਅਕਾਊਂਟਿੰਗ। ਅੱਛਾ ਜੀ, ਅੱਛਾ ਜੀ। ਅਤੇ ਇੰਨੇ ਸਾਲਾਂ ਵਿੱਚ ਤੁਸੀਂ ਜੋ ਇੱਥੇ ਵਸਦੇ ਪੰਜਾਬੀ ਹੈਗੇ, ਇਸ ਕਮਿਊਨਿਟੀ ਨੂੰ ਕਿੱਦਾਂ ਗਰੋ ਹੋਦੇ ਦੇਖਿਆ ਤੁਸੀਂ? ਸਾਨੂੰ ਯਾਦ ਹੈ ਗੁਰਦੁਆਰਾ ਹੁੰਦਾ ਸੀ, ਛੋਟਾ ਜਿਹਾ ਸਾਡਾ ਹੁੰਦਾ ਸੀ। ਉੱਥੇ ਕੋਈ 100-150 ਸੰਗਤ ਹੁੰਦੀ ਸੀ। ਉਸ ਤੋਂ ਬਾਅਦ ਅਸੀਂ ਦੂਜਾ ਗੁਰਦੁਆਰਾ ਲਿੱਤਾ, ਉੱਥੇ ਕੋਈ 300 ਕੋਈ, ਅੱਜ ਸਾਡੇ ਕੋਲ 3 ਗੁਰੂ ਘਰ ਹੈਗੇ ਇੱਥੇ, ਕੋਈ 1,500 ਆਪਣੀ ਸਿੱਖ ਸੰਗਤ ਹੈਗੀ ਆਪਣੀ। ਹਾਂਜੀ, ਅਤੇ ਕਾਫੀ ਚੇਂਜ ਹੋ ਗਿਆ 86 ਤੋਂ ਬਾਅਦ। ਤੇ ਆਪਣਾ ਪੰਜਾਬ ਪਿਛੋਕੜ ਕਿੱਥੋਂ ਹੈ ਆਪਣਾ? ਅਸੀਂ ਦਿੱਲੀ ਤੋਂ ਹੈ। ਅੱਛਾ, ਬੋਰਨ ਐਂਡ ਬ੍ਰੋਡ ਅਪ ਇਨ ਦਿੱਲੀ। ਅੱਛਾ ਜੀ। ਤੇ ਜਦੋਂ ਤੁਸੀਂ ਇੱਥੇ ਦੀ ਕਮਿਊਨਿਟੀ ਨਾਲ ਗੱਲ ਕਰਦੇ ਹੋ, ਕਰੰਟ ਨਿਊਜ਼, ਕਰੰਟ ਅਫੇਅਰਸ ਪੰਜਾਬ ਦੇ ਜਾਂ ਇੰਡੀਆ ਵਿੱਚ ਜੋ ਨਿਊਜ਼ ਵਿੱਚ ਗੱਲਾਂ ਆਉਂਦੀਆਂ, ਤੁਸੀਂ ਇਹ ਸਾਂਝੀ ਗੱਲਾਂ ਕਰਦੇ ਹੋ ਕਮਿਊਨਿਟੀ ਨਾਲ? ਕੀ ਕਮਿਊਨਿਟੀ ਦੇ ਵਿਚਾਰ ਹੈ ਇੱਥੇ ਜੋ ਲੋਕ ਵੱਸਦੇ ਹੈ? ਅਸੀਂ ਤਾਂ ਸਾਡੇ ਤਾਂ ਦਿੱਲੀ 'ਚ ਇਹ ਹੁੰਦਾ ਵੀ ਪੰਜਾਬ 86 ਮੈਨੂੰ ਯਾਦ ਹੈ, ਮੈਂ ਦਿੱਲੀ ਜਦੋਂ ਆਉਂਦਾ ਸੀ, ਜਿਸ ਵੀ ਨੰਬਰ 1 ਸਟੇਟ ਆਫ ਇੰਡੀਆ ਮੈਨੂੰ ਯਾਦ, ਉਹ ਦਿਨ ਯਾਦ ਹੈ ਜਦੋਂ ਆਪਣਾ ਟ੍ਰੇਡ ਫੇਅਰ ਐਗਜੀਬਿਸ਼ਨ ਲੱਗਦੀ ਸੀ, ਉਹਦੇ ਵਿੱਚ ਪਵੀਲੀਅਨ, ਪੰਜਾਬ ਪਵੀਲੀਅਨ ਹੁੰਦਾ ਸੀ, ਉਹਦੇ 'ਚ ਵੀ ਨੰਬਰ 1। ਅੱਜ ਅਸੀਂ ਕਿੱਥੇ ਆ ਗਏ ਹਾਂ ਇਨ ਟਰਮਸ ਆਫ ਬਿਜ਼ਨਸ ਕਹਿ ਲਓ, ਜਾਂ ਸਿੱਖ ਕਮਿਊਨਿਟੀ ਕਹਿ ਲਓ, ਜਾਂ ਤੁਸੀਂ ਜੋ ਅੱਜ ਦੇਖਣੇ ਅਸੀਂ ਇੱਥੇ ਉੱਥੇ ਨਸ਼ੇ ਪੁਣੇ ਹੋ ਗਏ ਨੇ, ਪਤਿਤ ਪੁਣਾ ਹੋ ਗਿਆ। ਅਤੇ 30 ਈਅਰਸ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਚੇਂਜ ਦੇਖਿਆ, ਜਿਹੜਾ ਕਿ ਗਿਰਾਵਟ ਦੀ ਤਰਫ ਗਿਆ। ਅਤੇ ਉਹ ਫਿਰ ਇੱਕ ਰੀਜ਼ਨ ਹੈਗਾ ਸੀ, ਅਸੀਂ ਜਦੋਂ ਭਾਲਦੇ ਸੀ ਵੀ ਕੋਈ ਆਪਣੇ ਸਿੱਖ ਕਮਿਊਨਿਟੀ ਦੀ ਕੋਈ ਔਰਗਨਾਈਜੇਸ਼ਨ ਐਸੀ ਆਵੇ ਜਿਹੜੀ ਇਸ ਚੀਜ਼ ਨੂੰ ਕੁਛ ਸੰਭਾਲ ਸਕੇ। ਅਤੇ ਮਹਾਰਾਜ ਦੀ ਮਿਹਰ ਨਾਲ ਸਾਡਾ ਬਾਬਾ ਜੀ ਨਾਲ ਮੇਲ ਹੋਇਆ ਕੋਈ 10 ਸਾਲ ਪਹਿਲੇ। ਹਾਂਜੀ, ਬਾਬਾ ਇਕਬਾਲ ਜੀ। ਹਾਂਜੀ। ਅਤੇ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਵੀ ਸਾਡੇ ਘਰ ਮਹਾਰਾਜ ਉਹਨਾਂ ਦੇ ਚਰਨ ਵੀ ਪਏ ਸਾਡੇ ਕੋਲ। ਅਤੇ ਪਿੱਛੇ ਪਿਛੋਕੜ ਹੈਗਾ ਅੰਤਰ ਸਿੰਘ ਮਸਵਾਣੇ ਵਾਲਿਆਂ ਦਾ, ਸੰਤ ਤੇਜਾ ਸਿੰਘ ਉਹਨਾਂ ਦਾ। ਅਤੇ ਕੁਛ ਮਹਾਰਾਜ ਜੀ ਮਿਲਣਾ ਸਾਡਾ ਜਿਹੜਾ ਆਪਣਾ ਸੰਤਾਂ ਮਹਾਂਪੁਰਸ਼ਾਂ ਦਾ ਕੋਈ ਸੰਤ ਮਹਾਂਪੁਰਸ਼ ਹੋਣ ਸਾਡਾ ਉੱਥੇ ਦਿਲ ਵਸੀਬ ਜਾਂਦਾ, ਝੁੱਕ ਜਾਂਦਾ ਵਾ। ਅਤੇ ਉਹ ਫਿਰ ਇੱਕ ਜਦੋਂ ਬਾਬਾ ਜੀ ਦਾ ਮੇਲ ਹੋਇਆ, ਬਾਬਾ ਜੀ ਨੇ ਸਾਨੂੰ ਦੱਸਿਆ ਵੀ ਸਾਡਾ ਪ੍ਰੋਜੈਕਟ ਕੀ ਹੈਗਾ। ਅਤੇ ਉਸ ਟਾਈਮ ਕੁਛ ਬੜੇ ਚੰਦ ਜਿਹੇ ਸਕੂਲ ਹੈਗੇ ਸੀ ਉਸ ਟਾਈਮ। ਅਤੇ ਮਹਾਰਾਜ ਜੀ ਮੇਲਾ ਅਸੀਂ ਦਸਵੰਧ ਵਿੱਚੋਂ ਅਸੀਂ ਕਿਹਾ ਵੀ ਕੰਟਰੀਬਿਊਸ਼ਨ ਕਰਨਾ ਹੈ, ਕਿੱਥੇ ਕਿੱਥੇ ਅਸੀਂ ਕਰ ਸਕਦੇ ਹਾਂ। ਅਤੇ ਉਹ ਫਿਰ ਸਾਨੂੰ ਸਭ ਤੋਂ ਨੰਬਰ 1 ਔਰਗਨਾਈਜੇਸ਼ਨ ਲੱਗੀ ਇਨ ਟਰਮਸ ਆਫ ਜਿਹੜੀ ਸਾਡੇ ਸਿੱਖ ਕਮਿਊਨਿਟੀ ਨੂੰ ਹੈਲਪ ਕਰ ਸਕਦੀ ਪੰਜਾਬ ਦੇ ਵਿੱਚ। ਹਾਂਜੀ। ਜੋ ਉੱਥੇ ਨਸ਼ਾ ਹੋਣਾ ਚੱਲ ਰਿਹਾ ਜਾਂ ਪਤ ਹੋਣਾ ਚੱਲ ਰਿਹਾ, ਜਿੱਥੇ ਉਹ ਧਾਰਮਿਕ ਐਜੂਕੇਸ਼ਨ ਦੇ ਨਾਲ ਉਸ ਤਰ੍ਹਾਂ ਐਜੂਕੇਸ਼ਨ ਦੋਨੋਂ ਕੰਬਾਈਨ ਕਰਕੇ ਕੰਬੀਨੇਸ਼ਨ ਹੋ ਗਿਆ ਉਸ ਚੀਜ਼ ਦਾ। ਜਦੋਂ ਤੁਸੀਂ ਪਹਿਲੇ ਤੁਹਾਡਾ ਬਾਬਾ ਇਕਬਾਲ ਜੀ ਨਾਲ ਜਦੋਂ ਪਹਿਲੀ ਵਾਰੀ ਤੁਹਾਡਾ ਉਹਨਾਂ ਦੇ ਨਾਲ ਐਕਸਪੀਰੀਅੰਸ ਹੋਇਆ, ਥੋੜ੍ਹਾ ਜਿਹਾ ਉਸ ਪਹਿਲੇ ਐਕਸਪੀਰੀਅੰਸ ਬਾਰੇ ਦੱਸੋ। ਉਸ ਟਾਈਮ ਬੜੂ ਸਾਹਿਬ ਸੰਸਥਾ ਨਵੀਂ ਤਾਂ ਨਹੀਂ ਸੀਗੀ,
ਬਟ ਉਹਨਾਂ ਦੀ ਜੋ ਇੱਦਾਂ ਦੀ ਚਰਚਾ ਸੀਗੀ ਉਹ ਇੰਨੀ ਵੈਲ ਨੋਨ ਨਹੀਂ ਸੀ ਅਤੇ ਉਸ ਟਾਈਮ ਤੁਸੀਂ ਇਹਨਾਂ ਨੂੰ ਮਿਲੇ ਅਤੇ ਉਹ ਐਕਸਪੀਰੀਅੰਸ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ। ਹਾਂਜੀ ਹਾਂਜੀ, ਸਾਨੂੰ ਜਿਹੜੀ ਸਭ ਤੋਂ ਅੱਛੀ ਜਿਹੜੀ ਇੰਪਰੈਸਿਵ ਲੱਗੀ ਜਿਹੜੀ ਚੀਜ਼ ਬਈ ਜਿੱਥੇ ਦੇਖੋ ਸਕੂਲ ਦੁਨੀਆ ਭਰ 'ਚ ਹੈਗੇ ਨੇ, ਬੜੇ ਬੜੇ ਵਿਰਲੇ ਵਿਰਲੇ ਸਕੂਲ ਹੈਗੇ ਜਿੱਥੇ ਕਾਲਜ ਕਹਿ ਲਓ ਸਕੂਲ ਕਹਿ ਲਓ ਜਿੱਥੇ ਪੜ੍ਹਾਈ ਹੋਣ ਦੇ ਨਾਲ ਨਾਲ ਉਹਨਾਂ ਨੂੰ ਅਧਿਆਤਮਿਕ ਪੜ੍ਹਾਈ ਵੀ ਪੜ੍ਹਾਈ ਜਾ ਰਹੀ ਹੈ, ਗੁਰਮਤਿ ਦਾ ਵੀ ਗਿਆਨ ਦਿੱਤਾ ਜਾ ਰਿਹਾ, ਉਹ ਚੀਜ਼ ਸਾਨੂੰ ਬਹੁਤ ਜ਼ਿਆਦਾ ਭਾਵੇ ਅਤੇ ਅਸੀਂ ਮਹਾਰਾਜ ਮੇਰੇ ਨਾਲ ਉਸ ਤੋਂ ਬਾਅਦ ਗੁਰੂ ਸਾਹਿਬ ਨਾਲ ਲੱਗੇ ਹੋਇਆ ਸੀ। ਨਾਲੇ ਬਾਬਾ ਜੀ ਨੇ ਉਦੋਂ ਇਗਜ਼ਾਮਪਲ ਦਿੱਤੀ ਜੂਇਸ਼ ਕਮਿਊਨਿਟੀ ਦੀ ਕਿ ਜੂਇਸ਼ ਕਮਿਊਨਿਟੀ ਨੇ ਐਜੂਕੇਸ਼ਨ ਦੇ ਨਾਲ ਕਿਸ ਤਰ੍ਹਾਂ ਕਿੰਨੇ ਪਰਸਨ ਦੇ ਆਰ ਵੈਰੀ ਆਈ ਡੋਂਟ ਰਿਮੈਂਬਰ ਦਾ ਨੰਬਰ ਬਟ ਦੇ ਆਰ ਵੈਰੀ ਲੋ ਇਨ ਨੰਬਰ ਬਟ ਬਿਕੋਜ਼ ਆਫ ਦਾ ਐਜੂਕੇਸ਼ਨ ਅਤੇ ਉਹ ਸਾਰੇ ਆਲਮੋਸਟ ਸਾਰੇ ਵਰਲਡ 'ਤੇ ਰਾਜ ਕਰ ਰਹੇ ਨੇ। ਸੋ ਦੈਟ ਕਲਿੱਕ ਡਸ ਕਿ ਅਸੀਂ ਜਿੱਥੇ ਦਸਵੰਤ ਦੇਣੀ ਹੈ ਅਤੇ ਉਹਦਾ ਵੀ ਐਜੂਕੇਸ਼ਨ 'ਤੇ ਲੱਗ ਰਿਹਾ ਅਤੇ ਦੈਟ ਇਜ਼ ਮੋਰ ਯੂ ਨੋ ਮੀਨਿੰਗਫੁਲ ਯੈਸ ਲੋਂਗ ਟਰਮ ਬੈਨੀਫਿਟ ਯਾ। ਐਂਡ ਉਸ ਟਾਈਮ ਜਦੋਂ ਬਾਬਾ ਜੀ ਨੇ ਤੁਹਾਡੇ ਨਾਲ ਸਭ ਤੋਂ ਪਹਿਲੇ ਰਾਬਤਾ ਕਾਇਮ ਕੀਤਾ, ਉਹਨਾਂ ਨੇ ਤੁਹਾਨੂੰ ਇਹ ਐਮਫਸਾਈਜ਼ ਕੀਤਾ ਕਿ ਆਪਾਂ ਐਜੂਕੇਸ਼ਨ 'ਤੇ ਲੱਗੇ ਹੋਏ ਹਾਂ ਜਾਂ ਸਾਡੀ ਮਤਲਬ ਕੀ ਉਹਨਾਂ ਦੀ ਉਸ ਟਾਈਮ ਤੁਹਾਡੇ ਨਾਲ ਗੱਲ ਹੋਈ, ਕੀ ਗੱਲ ਸਾਂਝੀ ਕੀਤੀ ਉਹਨਾਂ ਨੇ? ਹਾਂਜੀ, ਉਹ ਦੱਸਦੇ ਸਾਨੂੰ ਬਈ ਅਸੀਂ ਦੋ ਸਕੂਲ ਸ਼ੁਰੂ ਕੀਤੇ ਸੀ ਸ਼ੁਰੂਆਤ 'ਚ, ਇੱਕ ਸਕੂਲ ਛੋਟਾ ਜਿਹਾ ਪੜ੍ਹੇ ਅਤੇ ਅੱਜ ਸਾਡੇ ਕੋਲ ਮੈਨੂੰ ਉਹਨਾਂ ਯਾਦ ਨਹੀਂ ਹੈਗਾ ਨੰਬਰਸ ਵੈਸੇ, ਲੇਕਿਨ ਉਸ ਟਾਈਮ ਐਕਸਪੈਂਸ਼ਨ ਹੋਣੀ ਸ਼ੁਰੂ ਹੋ ਗਈ ਸੀ ਉਹਨਾਂ ਦੀ। ਅਤੇ ਤੁਸੀਂ ਮੇਰੀ ਦਿਲ ਦੀ ਗੱਲ ਪੁੱਛੋ ਤਾਂ ਮੈਂ ਅਸੀਂ ਤਾਂ ਆਪਣੇ ਸੰਗਿਆਂ ਨੂੰ ਵੀ ਕਹੀਦਾ, ਸੰਗਤ ਵੀ ਕਹੀਦਾ ਬਈ ਮਹਾਰਾਜ ਐਸਾ ਕਰਨ ਕਿ ਬੜੂ ਸਾਹਿਬ ਦੇ ਸਕੂਲ ਪੂਰੇ ਪੰਜਾਬ ਵਿੱਚ ਹੋ ਜਾਣ, ਜਿਹਦੇ ਨਾਲ ਜੋ ਅੱਜ ਧੱਕਾ ਲੱਗ ਰਿਹਾ ਆਪਣੀ ਸਿੱਖੀ ਨੂੰ ਉਹਦਾ ਕੁਛ ਬਣ ਸਕੇ। ਮੈਂ ਪਰਸਨਲੀ ਮੈਨੂੰ ਉਸ ਤੋਂ ਵਧੀਆ ਆਰਗਨਾਈਜੇਸ਼ਨ ਲੱਗਦੀ ਨਹੀਂ ਕੋਈ ਜਿਹੜੀ ਇਸ ਚੀਜ਼ ਨੂੰ ਸੰਭਾਲ ਸਕੇ। ਅਤੇ ਹੋਰ ਵੀ ਮੈਂ ਤੁਹਾਡੇ ਤੋਂ ਕੁਛ ਸਵਾਲ ਪੁੱਛਾਂਗੀ ਕਿ ਉਸ ਟਾਈਮ ਓਵਰ 10 ਈਅਰਸ ਅਗੋ ਜਦੋਂ ਤੁਸੀਂ ਪਹਿਲੇ ਜੁੜੇ ਉਸ ਟਾਈਮ ਕਿੱਦਾਂ ਦੀ ਤੁਹਾਡੀ ਫੀਲਿੰਗ ਸੀਗੀ ਅਤੇ ਹੁਣ ਤੁਸੀਂ ਇੰਨੇ ਸਾਲਾਂ ਬਾਅਦ ਤੁਸੀਂ ਕਿੱਦਾਂ ਫੀਲ ਕਰਦੇ ਹੋ, ਨਾ ਕਿ ਸਿਰਫ ਇਸ ਔਰਗਨਾਈਜੇਸ਼ਨ ਬਾਰੇ ਬਟ ਜੋ ਕੰਮ ਹੋ ਰਿਹਾ ਐਂਡ ਪਿਛਲੇ 10 ਸਾਲਾਂ 'ਚ ਹੋਇਆ ਐਂਡ ਕਿੱਥੇ ਆਪਾਂ ਅੱਗੇ ਜਾਣਾ ਇੱਥੋਂ? ਬਟ ਇੱਥੇ ਆਪਾਂ ਰੁਕਦੇ ਇੱਕ ਛੋਟੀ ਜਿਹੀ ਬ੍ਰੇਕ ਲਈ, ਤੁਸੀਂ ਵੀ ਜੁੜੇ ਰਹੋ ਸਾਡੇ ਨਾਲ, ਗੱਲ ਹੋ ਰਹੀ ਹੈ ਓਹਾਇਓ ਦੇ ਵਸਦੇ ਮਿਸਟਰ ਗੁਰਚਰਨ ਸਿੰਘ ਅਤੇ ਉਹਨਾਂ ਦੀ ਵਾਈਫ ਹਰਲੀਨ ਕੌਰ ਦੇ ਨਾਲ, ਬਟ ਆਪਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਮਿਲਦੇ ਹਾਂ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਹੈ, ਤੁਸੀਂ ਵੇਖ ਰਹੇ ਹੋ ਵਿੱਚ ਦੁਨੀਆ ਸੇਵ ਕਮਾਈ। ਆਪਾਂ ਪਹੁੰਚੇ ਹਾਂ ਵੈਸਟ ਲੇਕ ਓਹਾਇਓ ਅਤੇ ਗੱਲ ਹੋ ਰਹੀ ਹੈ ਗੁਰਚਰਨ ਸਿੰਘ ਅਤੇ ਉਹਨਾਂ ਦੀ ਮਿਸਿਜ਼ ਹਰਲੀਨ ਕੌਰ ਦੇ ਨਾਲ। ਇੰਨੇ ਸਾਲਾਂ ਤੋਂ ਤੁਸੀਂ ਇੱਕ ਸੰਸਥਾ ਬੜੂ ਸਾਹਿਬ ਦੇ ਨਾਲ ਜੁੜੇ ਹੋਏ ਹੋ ਜਿਹਦੇ ਵਿੱਚ ਤੁਹਾਨੂੰ ਪੰਜਾਬ ਦੇ ਲਈ ਹੋਪ ਦਿਸਦੀ ਹੈ ਐਂਡ ਪੰਜਾਬ ਦੇ ਲਈ ਹੋਪ ਦਿਸਦੀ ਹੈ ਐਜੂਕੇਸ਼ਨ ਕਰਕੇ। ਇਸ ਐਜੂਕੇਸ਼ਨ ਦੀ ਇੰਪੋਰਟੈਂਸ ਅਤੇ ਇਸ ਐਜੂਕੇਸ਼ਨ 'ਤੇ ਫੋਕਸ ਬੜੂ ਸਾਹਿਬ ਦਾ ਜੋ ਹੈਗਾ ਉਹਦੇ ਬਾਰੇ ਸਾਨੂੰ ਦੱਸੋ। ਜਦੋਂ 10 ਸਾਲ ਪਹਿਲੇ ਇਹਨਾਂ ਨਾਲ ਸਾਡਾ ਮੇਲ ਹੋਇਆ ਅਤੇ ਅਸੀਂ ਹਰ ਸਾਲ ਜਦੋਂ ਆਉਂਦੇ ਸੀ ਅਤੇ ਇਹਨੂੰ ਪੁੱਛਦੇ ਸੀ ਵੀ ਸਾਡੇ ਸਕੂਲਸ ਨੰਬਰਸ ਕੀ ਹੈਗੇ ਨੇ, ਜਿਹੜੇ ਪਹਿਲੇ ਪਿਛਲੇ ਸਾਲ ਕਿੰਨੇ ਸੀ, ਹੋਰ ਕਿੰਨੇ ਬਣ ਰਹੇ ਨੇ, ਕਿੰਨੇ ਅੱਗੇ ਤੁਹਾਡਾ ਪਲਾਨ ਕੀ ਹੈਗਾ, ਅਤੇ ਸਾਨੂੰ ਉਸ ਚੀਜ਼ ਦੀ ਬੜੀ ਖੁਸ਼ੀ ਹੁੰਦੀ ਸੀ ਬਈ ਐਕਸਪੈਂਸ਼ਨ ਆਪਣੇ ਸਕੂਲ ਵੱਧਦੇ ਜਾ ਰਹੇ ਨੇ। ਅਤੇ ਉਹਦਾ ਐਡਵਾਂਟੇਜ ਹੈ ਬਈ ਜਿੱਥੇ ਪੜ੍ਹਾਈ ਤਾਂ ਸਭ ਜਗ੍ਹਾ ਹੁੰਦੀ ਹੈ, ਲੇਕਿਨ ਅਧਿਆਤਮਿਕ ਵਿੱਦਿਆ ਆਪਣੇ ਗੁਰਸਿੱਖੀ ਦੇ ਬਾਰੇ ਦੇ ਗੁਰਮਤ ਦੇ ਬਾਰੇ 'ਚ ਕੋਈ ਨਹੀਂ, ਐਸਾ ਕੋਈ ਸਕੂਲ ਇੰਸਟੀਟਿਊਸ਼ਨ ਨਹੀਂ ਹੈਗਾ। ਸੋ ਦੈਟ ਵਾਜ ਵਨ ਰੀਜ਼ਨ ਟੂ ਸਟਿੱਕ ਵਿਦ ਦੈਮ ਐਵਰ ਸਿੰਸ ਵੀ ਮੈਟ ਦੈਮ। ਅਤੇ ਕੰਟਰੀਬਿਊਸ਼ਨ ਸਾਡਾ ਮਤਲਬ 90% ਕੰਟਰੀਬਿਊਸ਼ਨ ਗੋਜ਼ ਟੂ ਦੈਟ ਔਰਗਨਾਈਜੇਸ਼ਨ ਇਟਸੈਲਫ। ਹਾਂਜੀ, ਦਸ ਮਹਾਰਾਜ ਮੇਰੇ ਨਾਲ ਦਸਵੰਧ ਵਿੱਚੋਂ, ਅਤੇ ਦੇਰ ਆਰ ਨੋ ਵਰਡਸ ਆਈ ਕੈਨ ਆਈ ਵਿਸ਼ ਕੋਈ ਸਮੁੱਚੀ ਸਿੱਖ ਕਮਿਊਨਿਟੀ ਇਸ ਚੀਜ਼ ਨੂੰ ਰਿਲਾਈਜ਼ ਕਰੇ ਬਈ ਅੱਜ ਜੋ ਪੰਜਾਬ ਦੇ ਹਾਲਾਤ ਨੇ ਉਹਨਾਂ ਨੂੰ ਕਿਵੇਂ ਸੰਭਾਲਿਆ ਜਾ ਸਕਦਾ, ਕਿਵੇਂ ਚੇਂਜ ਲਿਆਇਆ ਜਾ ਸਕਦਾ। ਅਤੇ ਉਹ ਜੋ ਕਹਿੰਦੇ ਵੀ ਜਿੱਥੇ ਉਹ ਸਕੂਲ ਬਣਾਉਂਦੇ ਉਹਦੇ ਕੋਈ 100 ਮੈਨੀ ਕਿਲੋਮੀਟਰਸ ਵਿੱਚ ਉੱਥੇ ਨਸ਼ਾ ਹਟ ਜਾਂਦਾ।
ਇਸ ਤੋਂ ਵਧੀਆ ਗੱਲ ਕੀ ਹੈਗੀ ਹੈ? ਅਸੀਂ ਚਾਹੁੰਦੇ ਹਾਂ ਵੀ ਅਸੀਂ ਤਾਂ ਹੁਣ ਇੱਥੇ ਬੈਠੇ ਹਾਂ ਆਊਟ ਆਫ ਦੀ ਕੰਟਰੀ, ਲੇਕਿਨ ਸਾਡਾ ਦਿਲ ਉੱਥੇ ਹੀ ਹੈਗਾ, ਪੰਜਾਬ ਵਿੱਚ ਹੈਗਾ, ਆਪਣੀ ਕਮਿਊਨਿਟੀ 'ਚ ਹੈਗਾ। ਅਸੀਂ ਵੀ ਚਾਹੁੰਦੇ ਸਾਡੀ ਕਮਿਊਨਿਟੀ ਵਰਲਡ ਵਾਈਡ ਜਿੱਥੇ ਹੋਰ ਜਗ੍ਹਾ ਆਊਟ ਆਫ ਦੀ ਕੰਟਰੀ ਸਕਸੀਡ ਕਰ ਰਹੀ ਹੈ, ਇੰਡੀਆ ਵਿੱਚ ਵੀ ਸਕਸੀਡ ਕਰੇ, ਪੰਜਾਬ ਸਕਸੀਡ ਕਰੇ। ਐਬਸੋਲਿਊਟਲੀ। ਅਤੇ ਜਦੋਂ ਲੋਕ ਪੰਜਾਬ ਤੋਂ ਮਾਈਗ੍ਰੇਟ ਹੋ ਕੇ ਇੱਥੇ ਆਉਂਦੇ, ਭਾਵੇਂ ਉਹ ਯੂ ਐੱਸ ਏ ਹੋਏ, ਕੈਨੇਡਾ ਹੋਏ, ਪੰਜਾਬ ਦਾ ਦਰਦ ਹਮੇਸ਼ਾ ਫਿਰ ਵੀ ਦਿਲ 'ਚ ਰਹਿੰਦਾ ਹੈ। ਐਂਡ ਤੁਸੀਂ ਜਿੱਦਾਂ ਗੱਲ ਕਰ ਰਹੇ ਹੋ, ਜੋ ਇੱਕ ਸਿੱਖ ਦੀ ਆਈਡੈਂਟੀ ਹੁੰਦੀ ਹੈ ਉਹਦੇ ਰੂਟਸ ਦੇ ਨਾਲ ਜੁੜੀ ਹੋਈ ਹੈ, ਐਂਡ ਅਗਰ ਉਹ ਰੂਟਸ ਜਿੱਥੇ ਉਹ ਜੜ੍ਹਾਂ ਹੈਗੀ ਉਹੀ ਜਗ੍ਹਾ ਸਫ਼ਰ ਕਰ ਰਹੀ ਹੈ ਅਤੇ ਉਹ ਦਰਦ ਤੁਹਾਨੂੰ ਵੀ ਮਹਿਸੂਸ ਹੁੰਦਾ ਹੈ। ਅਤੇ ਇੱਥੇ ਤੁਸੀਂ ਇੰਨੇ ਸਾਲਾਂ ਤੋਂ ਰਹਿ ਰਹੇ ਹੋ, ਜੋ ਵੈਸਟਰਨ ਆਪਣੇ ਇੱਥੇ ਆ ਕੇ ਲੋਕ ਸੈਟਲ ਹੁੰਦੇ ਹੈ, ਉਹਨਾਂ ਦੇ ਵਿੱਚ ਤੁਸੀਂ ਇਹ ਭਾਵਨਾ ਦੇਖੀਏ ਜਿੱਦਾਂ ਤੁਸੀਂ ਫੀਲ ਕਰਦੇ ਹੋ ਕਿ ਸਾਨੂੂੰ ਪੰਜਾਬ ਲਈ ਕੁਛ ਕਰਨਾ ਚਾਹੀਦਾ ਹੈ? ਈਵਨ ਦੋ ਵੀ ਆਰ ਸੈਟਲਡ ਹੀਅਰ, ਵੀ ਆਰ ਲਿਵਿੰਗ ਗੁੱਡ ਸਕਸੈਸਫੁਲ ਲਾਈਵਸ, ਬਟ ਵੀ ਹੈਵ ਅ ਰਿਸਪੋਂਸਿਬਿਲਿਟੀ ਟੂ ਡੂ ਸਮਥਿੰਗ ਫੋਰ ਬੈਕ ਹੋਮ। ਕਾਫੀ ਲੋਕਾਂ ਦੇ ਮਨ 'ਚ ਹੁੰਦਾ ਹੁਣ ਹੁੰਦਾ ਵੀ ਤੁਸੀਂ ਕੰਟਰੀਬਿਊਸ਼ਨਸ ਕਾਫੀ ਕਰਨਾ ਚਾਹੁੰਦੇ ਨੇ, ਲੇਕਿਨ ਕੋਈ ਆਰਗਨਾਈਜੇਸ਼ਨ ਇੰਨੀ ਕਾਬਿਲ ਹੈਗੀ ਵੀ ਹੈ ਜਿੱਥੇ ਕੰਟਰੀਬਿਊਸ਼ਨ ਦਿੱਤਾ ਜਾ ਸਕੇ? ਉਸ ਵਿੱਚ ਫਿਰ ਜਿਹਨੂੰ ਕਲਿੱਕ ਕਰ ਜਾਏ, ਮਹਾਰਾਜ ਬਖਸ਼ਿਸ਼ ਹੋ ਜਾਏ। ਇਹ ਚੀਜ਼ ਸਮਝਣ ਵਾਲੀ ਗੱਲ ਹੈ ਵੀ ਆਰਗਨਾਈਜੇਸ਼ਨ ਤੁਸੀਂ ਕੋ ਉੱਥੇ ਪਰਫੈਕਸ਼ਨ ਹੋ ਜਾਏ, ਪਰਫੈਕਸ਼ਨ ਨਹੀਂ ਹੁੰਦੀ। ਆਫ ਕੋਰਸ, ਐਂਡ ਯੂ ਕੈਨਟ ਪਲੀਜ਼ ਏਵਰੀਵਨ, ਰਾਈਟ? ਤੇ ਅਗਰ ਤੁਹਾਨੂੰ ਉਹਦੇ 'ਚ ਰੇਟ ਆਫ ਰਿਟਰਨ ਇਟਸ ਨਾਟ 100%, ਇਫ ਵੀ ਐਂਡ ਅਪ ਗੈਟਿੰਗ 80% ਆਫ ਦੈਟ ਐਂਡ ਵੀ ਸਕਸੀਡ, ਪੰਜਾਬ ਸਕਸੀਡਸ, ਤੇ ਉਹਦਾ ਕੋਈ ਦੇਰ ਇਜ਼ ਨੋ ਵਰਡਸ ਟੂ ਗੋ ਬਿਯੋਂਡ ਦੈਟ। ਬਈ ਇਹ ਸ਼ੁਕਰ ਹੈ ਮਹਾਰਾਜ ਦਾ ਮੇਹਰ ਨਾਲ ਸਾਡੇ ਕੋਲ ਐਸੀ ਆਰਗਨਾਈਜੇਸ਼ਨ ਹੈਗੀ ਜਿਹੜੀ ਗੁਰਚਰਨ ਜੀ, ਤੁਸੀਂ ਅਕਾਊਂਟਿੰਗ ਵਿੱਚ ਤੁਹਾਡਾ ਪ੍ਰੋਫੈਸ਼ਨ ਹੈ, ਇੰਨੇ ਸਾਲਾਂ ਤੋਂ ਤੁਸੀਂ ਉਸ ਪਾਸੇ ਲੱਗੇ ਹੋਏ, ਤੁਸੀਂ ਰੇਟ ਆਫ ਰਿਟਰਨ ਦੀ ਗੱਲ ਕੀਤੀ, ਰਾਈਟ? ਯੂਰ ਰਿਟਰਨ ਔਨ ਇਨਵੈਸਟਮੈਂਟ, ਰਾਈਟ? ਲੋਕ ਦਸਵੰਤ ਕੱਢਦੇ ਹੈ, ਬਟ ਦੇ ਵਾਂਟ ਟੂ ਮੇਕ ਸ਼ੋਰ ਕਿ ਜਿਸ ਪਾਸੇ ਉਹ ਆਪਣਾ ਡੋਨੇਸ਼ਨ ਪਾ ਰਹੇ ਉਹਦਾ ਕੋਈ ਵੈਲਿਊ ਲਿਖ ਲਏ, ਨਾ ਕਿ ਉਹਨਾਂ ਨੂੰ, ਬਟ ਜਿਹਦੇ ਲਈ ਵੀ ਉਹ ਸਪੋਰਟ ਜਾ ਰਹੀ ਉਹਨਾਂ ਨੂੰ ਉਹ ਵੈਲਿਊ ਮਿਲਣੀ ਚਾਹੀਦੀ ਹੈ, ਰਾਈਟ? ਤੁਹਾਡੇ ਐਕਸਪੀਰੀਅੰਸ ਵਿੱਚ ਟ੍ਰਾਂਸਪੈਰੈਂਸੀ, ਜੋ ਡੋਨੇਸ਼ਨਸ ਤੁਸੀਂ, ਜੋ ਤੁਹਾਡੇ ਮਤਲਬ ਨੌਲੇਜ ਵਿੱਚ ਹੈਗੀਆਂ, ਜੋ ਬੜੂ ਸਾਹਿਬ ਦੇ ਕੋਲ ਗਈਆਂ, ਟ੍ਰਾਂਸਪੈਰੈਂਸੀ ਬਾਰੇ ਸਾਨੂੰ ਦੱਸੋ। ਟ੍ਰਾਂਸਪੈਰੈਂਸੀ ਦਾ ਤਾਂ ਦੇਖੋ ਐਵੇਂ ਇਸ ਤਰ੍ਹਾਂ ਨਾ, ਇਹ ਤੁਹਾਡੇ ਆਪਣੇ 'ਤੇ ਹੈ, ਤੁਸੀਂ ਦੇ ਦੇਣਾ ਗੁਰੂ ਮਹਾਰਾਜ ਦੇ ਵੋਟ ਆਸੇ ਦੇਣਾ, ਬਾਕੀ ਗੁਰੂ ਮਹਾਰਾਜ ਜਾਂਦੇ ਨੇ ਜਿੱਥੇ ਲੱਗ ਰਿਹਾ ਉਹ ਲੱਗ ਰਿਹਾ। ਹਾਂਜੀ। ਅਤੇ ਅਸੀਂ ਉਸ ਪਰਸਨਲੀ ਅਸੀਂ ਕਦੇ ਗਏ ਨਹੀਂ, ਅਸੀਂ ਟਰੱਸਟ ਬਣ ਗਿਆ ਨਾ ਵੀ ਇਸ ਇੱਕ ਟਰੱਸਟ ਉਹਦੇ ਨਾਲ, ਅਤੇ ਬਸ ਦੈਨ ਯੂ ਜਸਟ ਕੀਪ ਗੋਇੰਗ। ਅਤੇ ਤੁਹਾਡੀ ਜੋ ਡੋਨੇਸ਼ਨ ਹੈ ਸਪੈਸੀਫਿਕਲੀ, ਤੁਸੀਂ ਬਹੁਤ ਹੈਲਪ ਕੀਤੀ ਹੈ ਬੱਚਿਆਂ ਨੂੰ ਅਡੋਪਟ ਅ ਚਾਈਲਡ ਵਾਲੇ ਪ੍ਰੋਗਰਾਮ ਵਿੱਚ, ਹਾਊ ਕਮ ਯੂ ਚੋਜ ਦੈਟ ਪ੍ਰੋਗਰਾਮ? ਹਾਂਜੀ, ਉਹਦਾ ਐਵੇਂ ਹੋਇਆ ਕਿ ਐਜ਼ ਆਈ ਸੈਡ ਅਰਲੀਅਰ ਕਿ ਅਸੀਂ 86 ਵਿੱਚ ਇੱਥੇ ਆਏ, ਅਤੇ ਅਸੀਂ ਆਏ ਅਤੇ ਅਸੀਂ ਭਾਲਦੇ ਸੀ ਵੀ ਅਸੀਂ ਬੱਚਿਆਂ ਨੂੰ ਹੈਲਪ ਕਰਨੀ ਹੈ, ਅਤੇ ਆਰਗਨਾਈਜੇਸ਼ਨ ਨਹੀਂ ਮਿਲੀ, ਐਂਡ ਵੀ ਐਂਡ ਅਪ ਪਿਕਿੰਗ ਅਪ ਕ੍ਰਿਸਚੀਅਨ ਚਿਲਡਰਨ ਫੰਡ, ਬਿਕੋਜ਼ ਐਟ ਦੈਟ ਟਾਈਮ 91 ਵਿੱਚ ਲਾਈਕ ਆਈ ਵਾਂਟਡ ਟੂ ਡੂ ਸਮਥਿੰਗ ਵਿਦ ਦ ਕਿਡਸ, ਸੋ ਵੀ ਫਾਊਂਡ ਦੈਟ ਵੀ ਗੋਜ਼ ਬੈਕ ਟੂ 91, ਅਸੀਂ ਦੇਖਿਆ ਸਿੱਖਾਂ ਆਰਗਨਾਈਜੇਸ਼ਨ ਸਾਡੇ ਕੋਈ ਐਸੀ ਆਰਗਨਾਈਜੇਸ਼ਨ ਨਹੀਂ ਜਿੱਥੇ ਬਈ ਤੁਸੀਂ ਕਹਿ ਲਓ ਬਈ 31 ਅਸੀਂ ਮੰਥ ਦੇ ਦਿਓ ਅਤੇ ਬੱਚਿਆਂ ਨੂੰ ਪੜ੍ਹਾਇਆ ਜਾ ਸਕਦਾ, ਉਹਨਾਂ ਦੀ ਮੈਡੀਕਲ ਹੈਲਪ ਕੀਤੀ ਜਾ ਸਕਦੀ, ਉਹਨਾਂ ਨੂੰ ਪੜ੍ਹਾਇਆ ਜਾ ਸਕਦਾ, ਅਤੇ ਉਹਨਾਂ ਨੂੰ ਖਾਣ ਪੀਣ ਵਾਸਤੇ ਮਿਲ ਸਕਦਾ। ਉਸ ਚੀਜ਼ ਦੀ ਅਸੀਂ ਘਾਟ ਮਹਿਸੂਸ ਕੀਤੀ 91 ਦੇ ਵਿੱਚ, ਅਤੇ ਜਦੋਂ ਅਸੀਂ ਬੜੂ ਸਾਹਿਬ ਨੂੰ ਮਿਲੇ ਹਾਂ ਅਤੇ ਵੀ ਐਡ ਹੋ ਅਸੀਂ ਕਿਹਾ ਹੁਣ ਸਾਡਾ ਕੰਮ ਬਣ ਗਿਆ ਇੱਥੇ। ਅੱਛਾ ਜੀ। ਉਸ ਚੀਜ਼ ਦੀ ਬਹੁਤ ਖੁਸ਼ੀ ਹੈ ਸਾਨੂੰ ਬਈ ਜਿੱਥੇ, ਇਨਫੈਕਟ ਜਦੋਂ ਉਹ ਆਏ ਇੱਥੇ ਇੱਕ ਵਾਰੀ ਸਾਨੂੰ ਰੂਬੀ ਵੀਰ ਜੀ ਨੇ ਹੈਗੇ ਨੇ ਬੜੇ ਸਾਰੇ, ਉਹ ਆਏ, ਉਹਨਾਂ ਨੂੰ ਅਸੀਂ ਇਹ ਵੀ ਕਿਹਾ ਸੀ, ਮੈਂ ਕਿਹਾ ਪਲੀਜ਼ ਤੁਸੀਂ ਸਟੱਡੀ ਕਰੋ ਇਸ ਨੂੰ, ਕ੍ਰਿਸਚਨ ਚਿਲਡਰਨ ਫੰਡ ਵਾਲਿਆਂ ਦੇ, ਹਾਓ ਦੇ ਆਰ ਜਨਰੇਟਿੰਗ ਫੰਡਸ ਐਂਡ ਬਿਕਮਿੰਗ ਸਕਸੈਸਫੁਲ ਆਲ ਓਵਰ ਦੀ ਵਰਲਡ, ਅਸੀਂ ਉਸ ਚੀਜ਼ ਨੂੰ ਡੁਪਲੀਕੇਟ ਕਰਨਾ ਉਸ ਚੀਜ਼ ਨੂੰ ਅਸੀਂ, ਅਤੇ ਉਹ ਫਿਰ ਡੀ ਡੇ ਉਸ ਤੋਂ ਬਾਅਦ ਹੀ ਹੋਇਆ ਪ੍ਰੋਗਰਾਮ ਡੀ ਡੇ ਮਾਰ ਮੇਰੇ। ਹਾਂਜੀ ਹਾਂਜੀ ਹਾਂਜੀ। ਇਟ ਵਾਜ਼ ਔਨ ਦ ਸੇਮ ਲਾਈਨਸ ਕ੍ਰਿਸਚਨ ਫੰਡ। ਅੱਛਾ ਜੀ। ਹਾਂਜੀ ਹਾਂਜੀ। ਅਤੇ ਉਹ ਹਾਂਜੀ ਉਹ ਫਿਰ ਦੈਨ ਅਫਕੋਰਸ ਵੀ ਹੁਣ ਆਉਂਦਾ ਬਈ ਉੱਥੇ ਬੱਚੇ ਜਿਹੜੇ ਸਪੋਂਸਰ ਕੀਤੇ ਹੋਏ ਨੇ, ਮਨ ਵਿੱਚ ਡਰ ਲੱਗਦਾ ਕਿ ਨਹੀਂ ਉਹ ਕੋਈ ਗੱਲ ਨਹੀਂ, ਉਹ
ਉਹ ਵੀ ਅਮਾਊਂਟ ਹੈਗੀ ਛੋਟੀ ਜਿਹੀ ਕੋਈ ਨਹੀਂ ਉਹ ਚੱਲਦੀ ਰਹੇ ਲੇਕਿਨ ਵੀ ਜੰਪ ਬਿਗ ਔਨ ਦਿਸ ਵਨ ਅਤੇ ਜਿਹੜੇ ਬੱਚੇ ਉਹ ਫਿਰ ਅਸੀਂ ਅਡੋਪਟ ਕੀਤੇ ਬੱਚੇ ਉੱਥੇ ਅੱਛਾ ਜੀ ਆਲਦੋ ਕ੍ਰਿਸ਼ਨ ਫੰਡ ਵੀ ਜਦੋਂ ਭੇਜੀਦਾ ਸੀ ਇੰਡੀਆ ਆਈ ਵਾਂਟ ਟੂ ਅਡੋਪਟ ਇੰਡੀਆ ਇਚ ਪੰਜਾਬ ਵਿੱਚ ਗਰਲ ਆਈ ਵਾਸ ਲਾਈਕ ਲੁਕਿੰਗ ਫਾਰ ਦਾ ਗਰਲਸ ਟੂ ਮੋਰ ਪ੍ਰੈਫਰੈਂਸ ਐਂਡ ਆਲ ਬਟ ਉੱਥੇ ਫਿਰ ਇਹ ਸੀ ਕਿ ਉਹ ਫਿਰ ਲਾਈਕ ਇਹ ਹੁਣ ਆਪਣਾ ਕਿ ਆਪਣੀ ਕਮਿਊਨਿਟੀ ਸਿੱਧਾ ਹੀ ਡਾਇਰੈਕਟ ਦੈਨ ਵੀ ਡੋਂਟ ਹੈਵ ਟੂ ਗੋ ਥਰੂ ਐਂਡ ਇਸ ਸੰਸਥਾ ਨਾਲ ਨਾ ਕਿ ਸਿਰਫ ਆਪਣੀ ਕਮਿਊਨਿਟੀ ਨਾਲ ਡਾਇਰੈਕਟ ਤੁਹਾਨੂੰ ਪਤਾ ਸੀ ਕੰਟਰੀਬਿਊਸ਼ਨ ਉੱਥੇ ਲੱਗ ਰਹੀ ਹੈ ਬਟ ਤੁਹਾਡੇ ਜਿੱਦਾਂ ਪਰਸਨਲ ਸੰਬੰਧ ਹੁੰਦੇ ਹੈ ਉਹ ਵੀ ਇੰਨੇ ਸਾਲਾਂ ਤੋਂ ਫਿਰ ਡਿਵੈਲਪ ਹੋ ਗਏ ਅਤੇ ਅੱਜ ਤੁਸੀਂ ਇੱਥੇ ਕਲੀਵਲੈਂਡ ਜਾਂ ਵੈਸਟ ਲੇਕ ਕਹਿ ਲਓ ਇੱਥੇ ਦੇ ਮਤਲਬ ਜੋ ਪੂਰੀ ਕਮਿਊਨਿਟੀ ਦੀ ਸਪੋਰਟ ਹੈ ਉਸ ਕਮਿਊਨਿਟੀ ਵਿੱਚੋਂ ਤੁਹਾਡਾ ਇੱਕ ਨਾਮ ਉੱਭਰ ਕੇ ਆਉਂਦਾ ਹੈ ਕਿ ਇਹਨਾਂ ਨੇ ਇੰਨੇ ਸਾਲਾਂ ਤੋਂ ਇਸ ਸੰਸਥਾ ਦੀ ਸਪੋਰਟ ਕੀਤੀ ਦੇਖੋ ਗੁਰੂ ਮਹਾਰਾਜ ਆਪ ਸੇਵਾ ਲੈ ਰਹੇ ਸਾਡੇ ਵਾਸਤੇ ਜੋਗੇ ਨਹੀਂ ਹੈਗੇ ਕਬੀਰ ਸਭ ਕਹਿੰਦੇ ਕਬੀਰ ਮੇਰਾ ਮੁਝ ਮੈਂ ਕੁਛ ਨਹੀਂ ਜੋਗੀ ਛੇ ਸੌ ਤੇਰਾ ਤੇਰਾ ਸੁਣ ਕੇ ਕਿਆ ਲੱਗੇ ਮੇਰਾ ਸਾਡਾ ਕੌਣ ਹੈ ਹੂ ਆਰ ਵੀ ਟੂ ਗਿਵ ਇਜ਼ ਹਿਜ਼ ਮਨੀ ਉਹ ਤਾਂ ਕੁਛ ਹੈ ਹੀ ਨਹੀਂ ਦਸਵੰਤ ਇਜ਼ ਨਥਿੰਗ ਕੰਪੇਅਰ ਟੂ ਵਟ ਹੀ ਗਿਵਸ ਟੂ ਅਸ ਸਾਨੂੰ ਉਹ ਜੋ ਦਿੰਦੇ ਹਾਂ ਅਸੀਂ ਅਸੀਂ ਜੇ ਜੋਗੇ ਵੀ ਨਹੀਂ ਹੈਗੇ ਨਾ ਉਹ ਪਰਸੈਂਟੇਜ ਵੀ ਕੰਟਰੀਬਿਊਸ਼ਨ ਦੀ ਕਰਦੇ ਨਹੀਂ ਤੁਹਾਡੀ ਦੈਟਸ ਅ ਵੈਰੀ ਮਾਡੈਸਟ ਸਟੇਟਮੈਂਟ ਤੁਹਾਡੀ ਭਾਵਨਾ ਬਹੁਤ ਬੋਲਦੀ ਹੈ ਐਂਡ ਆਈ ਥਿੰਕ ਫਿਰ ਫੋਕਸ ਵਾਚਿੰਗ ਐਟ ਹੋਮ ਦੇ ਸ਼ੁਡ ਬੀ ਮੋਟੀਵੇਟਡ ਬਾਈ ਲਿਸਨਿੰਗ ਟੂ ਸਟੋਰੀਜ਼ ਲਾਈਕ ਯੂ ਤਾਂ ਕਿ ਅਗਰ ਉਹ ਵੀ ਕੁਛ ਕਰਨਾ ਚਾਹੁੰਦੇ ਆ ਜਾਂ ਸੋਚ ਰਹੇ ਉਹ ਵੀ ਅੱਗੇ ਆ ਕੇ ਜੁੜਨ ਅਤੇ ਪੰਜਾਬ ਐਟ ਹਾਰਟ ਹਾਂਜੀ ਨੋ ਵੈਰੀ ਵੈਲ ਸੈਟ ਪੰਜਾਬ ਐਟ ਹਾਰਟ ਵੋ ਕੰਟੀਨਿਊ ਦਿਸ ਕਨਵਰਸੇਸ਼ਨ ਇੱਦਾਂ ਹੀ ਗੱਲ ਚੱਲਦੀ ਰਹੇਗੀ ਤੁਸੀਂ ਵੀ ਕਿੱਥੇ ਨਾ ਜਾਓ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਮਿਲਦੇ ਹਾਂ ਫਿਰ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰਿਆਂ ਦਾ ਸਵਾਗਤ ਹੈ ਤੁਸੀਂ ਵੇਖ ਰਹੇ ਹੋ ਵਿੱਚ ਦੁਨੀਆ ਸੇਵ ਕਮਾਈਏ ਅਤੇ ਗੱਲ ਹੋ ਰਹੀ ਹੈ ਗੁਰਚਰਨ ਸਿੰਘ ਅਤੇ ਉਹਨਾਂ ਦੀ ਮਿਸਿਸ ਹਰਲੀਨ ਕੌਰ ਦੇ ਨਾਲ ਜੋ ਵੈਸਟ ਲੇਕ ਓਹਾਇਓ ਦੇ ਵਿੱਚ ਪਿਛਲੇ 30 ਤੋਂ ਵੱਧ ਸਾਲਾਂ ਤੋਂ ਵੱਸ ਰਹੇ ਹੈ ਅਤੇ ਪੰਜਾਬ ਐਟ ਹਾਰਟ ਤੁਸੀਂ ਹੁਣੇ ਕਿਹਾ ਬ੍ਰੇਕ ਤੋਂ ਪਹਿਲੇ ਸਾਰਿਆਂ ਲਈ ਵਟ ਡਜ਼ ਦੈਟ ਮੀਨ ਟੂ ਯੂ ਪੰਜਾਬ ਐਟ ਹਾਰਟ ਇਟ ਮੀਨਸ ਐਵਰੀਥਿੰਗ ਟੂ ਮੀ ਐਵਰੀਥਿੰਗ ਸਾਡੇ ਗੁਰੂਆਂ ਦੀ ਧਰਤੀ ਸਾਡੇ ਗੁਰੂ ਸਾਹਿਬਾਂ ਦੀ ਧਰਤੀ ਸਾਡੇ ਆਪਣੀ ਕਮਿਊਨਿਟੀ ਸਾਡੇ ਆਪਣੇ ਭੈਣ ਭਰਾ ਬੇਸ਼ੱਕ ਅਸੀਂ ਇੱਥੇ ਆ ਗਏ ਹਾਂ 30 ਸਾਲ ਪਹਿਲੇ ਸਾਡਾ ਮਨ ਦਿਲ ਉੱਥੇ ਹੀ ਹੈ ਅਤੇ ਅਸੀਂ ਚਾਹੁੰਦੇ ਬਈ ਉਹ ਵੀ ਦੁਨੀਆ ਭਰ ਦੇ ਵਿੱਚ ਸਕਸੀਡ ਹੋਣ ਅਤੇ ਹਰਲੀਨ ਜੀ ਤੁਸੀਂ ਬ੍ਰੇਕ ਤੋਂ ਪਹਿਲੇ ਇੱਕ ਛੋਟੀ ਜਿਹੀ ਗੱਲ ਛੇੜੀ ਸੀ ਦੈਟ ਤੁਹਾਡੀ ਸ਼ੁਰੂ ਤੋਂ ਹੀ ਬੱਚਿਆਂ ਲਈ ਧਿਆਨ ਹੁੰਦਾ ਸੀ ਕਿ ਬੱਚਿਆਂ ਦੀ ਸਾਨੂੰ ਕੁਛ ਕਰਨਾ ਚਾਹੀਦਾ ਹੈ ਅਤੇ ਐਸਪੈਸ਼ਲੀ ਕੁੜੀਆਂ ਵੱਲ ਤੁਹਾਡਾ ਮਨ ਹੋਰ ਜਾਂਦਾ ਸੀ ਅਤੇ ਅੱਜ ਤਾਂ ਜਿੱਦਾਂ ਦੇ ਹਾਲਾਤ ਚੱਲ ਰਹੇ ਹੈ ਆਪਣੇ ਇੰਡੀਆ ਵਿੱਚ ਕੁੜੀਆਂ ਦੇ ਫਿਊਚਰ ਲਈ ਹੋਰ ਵੀ ਲੋੜ ਹੈ ਸਾਰਿਆਂ ਨੂੰ ਰਲ ਕੇ ਕੋਸ਼ਿਸ਼ ਕਰਨੀ ਕਿ ਇਹਨਾਂ ਦੀ ਖਿਆਲ ਸਾਰਿਆਂ ਨੂੰ ਰੱਖਣੀ ਚਾਹੀਦੀ ਹੈ ਤੁਸੀਂ ਸਾਨੂੰ ਦੱਸੋ ਜੋ ਇੱਕ ਇਹ ਸੰਸਥਾ ਹੈ ਜਿਹਦੇ ਨਾਲ ਤੁਹਾਡਾ ਸੰਬੰਧ 10 ਤੋਂ ਵੱਧ ਸਾਲਾਂ ਦਾ ਹੈ ਬੜੂ ਸਾਹਿਬ ਤੁਹਾਡੇ ਖਿਆਲ 'ਚ ਉਹ ਕੁੜੀਆਂ ਦਾ ਖਿਆਲ ਕਿੱਦਾਂ ਰੱਖ ਰਹੇ ਹੈ ਆਈ ਥਿੰਕ ਜਦੋਂ ਦੇਖੀਦਾ ਪ੍ਰੋਗਰਾਮ ਦੇਖੀਦਾ ਸਾਰੇ ਬੱਚਿਆਂ ਦਾ ਅਤੇ ਇਕੁਅਲ they are equal girls and boys they are treated equally dekh ke khushi hundi hai haan ji because te apne jo gurbani vich likhya hai that munda te kudi ch koi fark nahi so ke banda ki haan ji sikhi vich ta mundiyan te kudiyan da naam vi ik hunda hai bilkul te aaj badu saab ਕੀ ਕੰਮ ਕਰ ਰਿਹਾ ਕਿ ਜੋ ਕੁੜੀਆਂ ਦੇ ਕੋਲ ਇਕੁਅਲ ਓਪਰਚੁਨਿਟੀ ਨਹੀਂ ਸੀਗੀ ਉਹਨਾਂ ਨੂੰ ਪ੍ਰੋਵਾਈਡ ਕਰ ਰਿਹਾ ਭਾਵੇਂ ਉਹ ਜੋਬਸ ਦੇ ਸਾਈਡ 'ਤੇ ਹੋਏ ਐਜੂਕੇਸ਼ਨ ਦੇ ਸਾਈਡ 'ਤੇ ਹੋਏ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਇਸ ਪਾਸੇ ਉਹਦੇ ਵਿੱਚ ਜਿਹੜੇ ਇੰਸਟੀਟਿਊਸ਼ਨ ਜਿਹੜੇ ਬਣਾਇਆ ਇਹਨਾਂ ਨੇ ਉਹਦੇ ਜੋ ਪੜ੍ਹਾਈ ਹੈਗੀ ਹੈ ਉਹਦਾ ਕੁਛ ਲੈਵਲ ਆਪਣਾ ਵੱਖਰਾ ਹੈ ਅੱਛਾ ਜੀ ਜਿਹੜੇ ਟੀਚਰਸ ਕਹਿ ਲਓ ਜਾਂ ਬੱਚੇ ਕਹਿ ਲਓ ਜਦੋਂ ਅਸੀਂ ਦੇਖੀਦਾ ਉਹਨਾਂ ਦੇ ਇਵੈਂਚੁਅਲੀ ਜਦੋਂ ਮਾਰਕਸ ਆਉਂਦੇ ਹੈ ਅਸੀਂ ਟੋਪਰਸ ਦੇਖੀਦਾ ਟੋਪਰਸ ਕਿੰਨੇ ਟੋਪਰਸ ਹੈਗੇ ਉਹਨਾਂ 'ਚ ਹਾਂਜੀ ਜਾਂ 80% 90% ਕਿੰਨੇ ਹੈਗੇ ਨੇ ਦਿਲ ਬੜਾ ਖੁਸ਼ ਹੁੰਦਾ ਉਹ ਸੀਗਾ
ਉਹ ਰਿਫਲੈਕਟ ਕਰਦੀ ਸੰਸਥਾ ਉਹਦੇ 'ਤੇ, ਹਾਂਜੀ, ਬੜੂ ਸਾਹਿਬ ਦੇ ਆਪਣੇ ਐਫਰਟਸ ਕਹਿ ਲਓ, ਅਤੇ ਬੱਚਿਆਂ ਬੱਚੇ ਤਦ ਸਕਸੀਡ ਹੋ ਜਾਂਦੇ ਅਗਰ ਸੰਸਥਾ ਉਹਦੇ ਵਿੱਚ ਕੋਈ ਆਪਣਾ ਪ੍ਰੋਪਰਲੀ ਉਹਨੂੰ ਯੋਗਦਾਨ ਪਾ ਰਹੀ ਹੈ। ਇਹ ਜੋ ਯੋਗਦਾਨ ਦੀ ਗੱਲ ਹੈ, ਯੂਨੋ ਉੱਥੇ ਦੇ ਟੀਚਰਸ ਵੀ ਉਹਨਾਂ ਦੇ ਸਟੈਂਡਰਡਸ ਜੋ ਕੰਪੈਰੇਬਲ ਪ੍ਰਾਈਵੇਟ ਜਾਂ ਗਵਰਨਮੈਂਟ ਦੇ ਸਕੂਲਸ ਹੁੰਦੇ ਆ ਉਹਨਾਂ ਦੇ ਨਾਲ ਸਟੈਂਡਰਡਸ ਮਿਲਾ ਕੇ ਇਨ ਟੀਚਰਸ ਨੂੰ ਹਾਇਰ ਕੀਤਾ ਜਾਂਦਾ ਹੈ। ਇਹਦੇ ਬਾਰੇ ਤੁਹਾਡੀ ਕੀ ਮਤਲਬ ਤੁਹਾਡੇ ਕੋਲ ਕੀ ਨੌਲੇਜ ਹੈ ਕਿ ਇਹ ਸੰਸਥਾ ਐਜੂਕੇਸ਼ਨ ਨਾ ਕਿ ਸਿਰਫ ਧਰਮ ਦੇ ਬਾਰੇ ਬਟ ਜੋ ਵਰਲਡ ਦੀ ਨੌਲੇਜ ਹੈ ਕਰਿਕੁਲਮ ਹੁੰਦਾ ਹੈ ਉਸ ਪਾਸੇ ਵੀ ਪ੍ਰੋਪਰ ਐਜੂਕੇਸ਼ਨ ਪ੍ਰੋਵਾਈਡ ਹੋ ਰਹੀ ਹੈ? ਹਾਂਜੀ ਹਾਂਜੀ, ਉਹ ਫਿਰ ਕਦੀ ਕਦੀ ਅਸੀਂ ਦੇਖੀ ਜਾਂਦੇ ਪੈਂਫਲੇਟਸ, ਅਤੇ ਇਹ ਜ਼ਰੂਰੀ ਨਹੀਂ ਹੈਗਾ ਕਿ ਉੱਥੇ ਕੋਈ ਟੀਚਰ ਇਜ਼ ਅ ਸਿੱਖ ਟੀਚਰ, ਉੱਥੇ ਕੁਆਲੀਫਿਕੇਸ਼ਨ ਕੁਆਲੀਫਿਕੇਸ਼ਨ ਇਜ਼ ਮੋਰ ਇੰਪੋਰਟੈਂਟ, ਜਿਹੜੀ ਜਿਨ੍ਹਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਹੈ ਹਾਂਜੀ ਉਹਦੇ ਵਿੱਚ ਦੇਰ ਇਜ਼ ਨੋ ਕੰਪਰੋਮਾਈਜ਼, ਬਈ ਜੇ ਟੀਚਰ ਅੱਛਾ ਹੋਏਗਾ ਸਾਡੇ ਬੱਚੇ ਸਕਸੀਡ ਕਰਨਗੇ ਉਹਦੇ ਵਿੱਚ। ਹਾਂਜੀ, ਅਤੇ ਉਸ ਚੀਜ਼ ਦੀ ਖੁਸ਼ੀ ਹੈ ਬਈ ਟੀਚਰਸ ਉਹਨਾਂ ਕੋਲ ਵਧੀਆ ਤੋਂ ਵਧੀਆ ਹੈਗੇ, ਜਿਹਦੇ ਉਹ ਫਿਰ ਜਦੋਂ ਰਿਫਲੈਕਟ ਕਰਦੀ ਹੈ ਉਹਨਾਂ ਦੀ ਪਰਫੋਰਮੈਂਸ 'ਤੇ, ਹਾਂਜੀ ਬੱਚਿਆਂ ਦੀ ਪਰਫੋਰਮੈਂਸ 'ਤੇ, ਆਫਕੋਰਸ, ਹਾਂਜੀ ਉਹ ਇਸੇ ਆਫ ਟੋਟਲ ਪੈਕੇਜ, ਹਾਂਜੀ ਪੜ੍ਹਾਈ ਦਾ, ਨਸ਼ਿਆਂ ਦਾ, ਅਤੇ ਗੁਰਸਿੱਖੀ ਦਾ, ਗੁਰਮਤ ਦਾ, ਹਾਂਜੀ। ਅਤੇ ਸਾਨੂੰ ਨਿਊਜ਼ ਵਿੱਚ ਇਹ ਵੀ ਸੁਣਨ ਨੂੰ ਮਿਲਦਾ ਹੈ ਦੈਟ ਇਸ ਸੰਸਥਾ ਦੀ ਐਫਰਟਸ ਨਾ ਕਿ ਸਿਰਫ ਐਜੂਕੇਸ਼ਨ ਜਾਂ ਵੁਮੈਨਸ ਰਾਈਟਸ ਜਾਂ ਧਰਮ ਦੀ ਐਜੂਕੇਸ਼ਨ ਬਾਰੇ ਲੱਗੇ ਹੋਏ ਹੈ ਬਟ ਆਲਸੋ ਥਿੰਗਸ ਲਾਈਕ ਇਨਵਾਇਰਮੈਂਟ। ਜਦੋਂ ਹੜ੍ਹ ਆਏ ਸੀ ਪੰਜਾਬ ਵਿੱਚ ਤਾਂ ਬੜੂ ਸਾਹਿਬ ਦਾ ਹੱਥ ਉਸ ਹੈਲਪ ਵਿੱਚ ਸਭ ਤੋਂ ਅੱਗੇ ਸੀਗਾ, ਇਹਦੇ 'ਚ ਤੁਹਾਡਾ ਕੋਈ ਐਕਸਪੀਰੀਅੰਸ ਹੈ? ਨਾਲ ਨਾਲ ਚੱਲਦੇ ਆ ਚੀਜ਼ਾਂ, ਜਿੱਥੇ ਪੜ੍ਹਾਈ ਚੱਲਣੀ ਹੈ ਉੱਥੇ ਇਹ ਵੀ ਦੇਖਣਾ ਵੀ ਕੋਈ ਲੋੜਵੰਦ ਹੈ, ਬੇਸ਼ੱਕ ਉਹ ਸਾਡੇ ਕਿਸਾਨ ਭਰਾ ਹੋਣ ਜਾਂ ਕੋਈ ਜਿੱਥੇ ਬਾੜ ਆ ਜਾਂਦੀ, ਫਲੱਡ ਆ ਜਾਂਦੀ, ਉੱਥੇ ਹੈਲਪ ਕਰਨੀ ਹੈ। ਅਤੇ ਜਿੱਥੇ ਤੁਸੀਂ ਆਪਣੇ ਸਕੂਲ ਚਲਾ ਰਹੇ ਹੋ ਤੁਹਾਡੇ ਕੋਲ ਫੰਡਸ ਵੀ ਲਿਮਿਟਡ ਹੁੰਦੇ ਨੇ, ਐਟ ਦੀ ਸੇਮ ਟਾਈਮ ਤੁਸੀਂ ਦੇਖਦੇ ਹੋ ਵੀ ਅਗਰ ਉੱਥੇ ਗੱਲ ਹੋ ਰਹੀ ਸੀ ਵੀ ਉੱਥੇ ਫਲੱਡ ਆ ਗਈ, ਫਲੱਡ ਆ ਗਈ, ਹੁਣ ਉਹ ਬੱਚਿਆਂ ਕੋਲ ਫੀਸ ਵੀ ਪੇ ਕਰਨ ਵਾਸਤੇ ਨਹੀਂ ਪੈਸੇ ਹੈਗੇ, ਔਨ ਦੀ ਅਦਰ ਸਾਈਡ ਤੁਹਾਨੂੰ ਟੀਚਰਸ ਨੂੰ ਪੇ ਕਰਨਾ ਜਿਹੜੇ ਇੱਥੇ ਪੜ੍ਹਾ ਰਹੇ ਨੇ ਤਨਖਾਹਾਂ, ਹਾਂਜੀ ਉਹਦੇ ਵਿੱਚ ਤਾਂ ਉਹਦੇ ਫਿਰ ਤੁਹਾਨੂੰ ਔਰਗਨਾਈਜੇਸ਼ਨ ਹੈਜ਼ ਟੂ ਸਟੈਪ ਫਾਰਵਰਡ। ਜਦੋਂ ਸਟੈਪ ਫਾਰਵਰਡ ਕਿੱਥੇ ਕਿਵੇਂ ਕਰਨਗੇ ਉਹ? ਸਪੋਰਟ ਫਰੋਮ ਆਵਰ ਓਨ ਕਮਿਊਨਿਟੀ, ਸਾਨੂੰ ਬਾਹਰੋਂ ਸਪੋਰਟ ਨਹੀਂ ਆਉਣੀ, ਸਾਡੀ ਸਪੋਰਟ ਸਿੱਖ ਕਮਿਊਨਿਟੀ ਤੋਂ ਹੀ ਆਉਣੀ ਹੈਗੀ ਹੈ। ਜੇ ਅਗਰ ਫਲੱਡ ਆ ਗਈ ਹੈ ਬੱਚਿਆਂ ਦੇ ਸਕੂਲ ਦੀ ਪੜ੍ਹਾਈ ਰੁਕ ਨਹੀਂ ਜਾ ਸਕਦੀ, ਉਹਨਾਂ ਨੇ ਫਿਰ ਵੀ ਪੜ੍ਹਨਾ, ਫੀਸ ਨਹੀਂ ਪੇ ਕਰ ਸਕਦੇ, ਪੜ੍ਹਾਈ ਫਿਰ ਵੀ ਆਉਣੀ ਹੈ, ਟੀਚਰਸ ਨੇ ਉਹਨਾਂ ਨੂੰ ਪੜ੍ਹਾਉਣਾ, ਉਹਨਾਂ ਦੀ ਪੇਮੈਂਟ ਵੀ ਹੋਣੀ, ਉਹਨਾਂ ਦੀ ਸੈਲਰੀ ਵੀ ਦੇਣੀ ਪੈਣੀ, ਅਤੇ ਉਸ ਵਾਸਤੇ ਇਹ ਬਹੁਤ ਜ਼ਰੂਰੀ ਹੈ ਬਈ ਸਿੱਖ ਕਮਿਊਨਿਟੀ ਨੂੰ ਵਰਲਡ ਵਾਈਡ ਇਹਦੇ ਵਿੱਚ ਜਿੰਨਾ ਹੋ ਸਕੇ ਆਪਣਾ ਯੋਗਦਾਨ ਪਾਉਣ, ਦਸਵੰਤ ਆਪਣੀ ਸਫਲੀ ਕਰਨ। ਇਹ ਜ਼ਰੂਰੀ ਨਹੀਂ ਕਿ ਤੁਸੀਂ ਆਪਣੀ 100% ਦਸਵੰਤ ਇੱਥੇ ਦਿਓ, ਤੁਸੀਂ ਜਿੱਥੇ ਮਨ ਕਰਦਾ ਹੈ ਪ੍ਰੋਵਾਈਡਡ ਵੀ ਕੰਟਰੀਬਿਊਟ ਨੋਟ ਟੂ ਜਸਟ ਸੇ ਬੜੂ ਸਾਹਿਬ ਨਾਲ, ਇੱਕ ਬੜੂ ਸਾਹਿਬ ਨੂੰ ਵੀ ਦਿਓ, ਹੋਰ ਵੀ ਕੁਛ ਦੇਖੋ ਉੱਥੇ ਜਿਹੜੇ ਅੱਛੇ ਕੰਮ ਸੰਸਥਾ ਕਰ ਰਹੀਆਂ ਉੱਥੇ ਵੀ ਕਰੋ ਕੰਟਰੀਬਿਊਟ ਤੁਸੀਂ, ਲੇਕਿਨ ਆਪਣਾ ਯੂ ਕੰਟਰੀਬਿਊਟ ਜੋ ਕਰੋ। ਯੂ ਬੇਸਿਕਲੀ ਸੇਇੰਗ ਕਿ ਸਾਡੀ ਰਿਸਪੋਂਸੀਬਿਲਿਟੀ ਬਣਦੀ ਹੈ ਪੰਜਾਬ ਤੋਂ ਨਿਕਲ ਕੇ ਅਗਰ ਆਪਾਂ ਸਕਸੈਸ ਪਾਇਆ ਦੈਨ ਸਾਡੀ ਰਿਸਪੋਂਸੀਬਿਲਿਟੀ ਬਣਦੀ ਹੈ ਕਿ ਪੰਜਾਬ ਦਾ ਪਿੱਛੋਂ ਖਿਆਲ ਵੀ ਰੱਖਣਾ ਹੈ। ਜਿੱਦਾਂ ਨਿਆ ਨਿਆ ਇਮੀਗ੍ਰੈਂਟ ਆ ਕੇ ਤਨਖਾਹ ਦਾ ਕੁਛ ਪੋਰਸ਼ਨ ਵਾਪਸ ਸੈਂਡ ਕਰਦਾ ਹੈ ਆਪਣੀ ਫੈਮਿਲੀ ਲਈ, ਇਟ ਇਜ਼ ਦ ਸੇਮ ਥਿੰਗ, ਸੇਮ ਥਿੰਗ, ਰਾਈਟ? ਵੀ ਕੈਨੋਟ ਡਿਪੈਂਡ ਔਨ ਦੀ ਪੋਲੀਟੀਕਲ ਸਿਸਟਮ, ਬਈ ਉਹ ਸਾਡੀ ਕੋਈ ਚੇਂਜ ਲੈ ਆਣਗੇ,
ਸਾਨੂੰ ਆਪੇ ਲਿਆਉਣਾ ਚਾਹੀਦਾ ਜੀ। ਇਹ ਤਾਂ ਗੱਲ ਸਹੀ ਹੈ, ਸਪੈਸ਼ਲੀ ਵੈਨ ਇਟ ਕਮਸ ਟੂ ਪ੍ਰੀਜ਼ਰਵਿੰਗ ਹਿਸਟਰੀ ਐਂਡ ਜੋ ਸਾਡਾ ਕਲਚਰ ਹੈ ਉਹ ਜੋ ਕਲਚਰ ਜਿਸ ਕਮਿਊਨਿਟੀ ਦਾ ਹੁੰਦਾ ਉਹਨਾਂ ਨੂੰ ਹੀ ਖਿਆਲ ਰੱਖਣਾ ਪੈਂਦਾ। ਇੱਥੇ ਮੈਂ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਾਂਗੀ, ਬਟ ਜਦੋਂ ਆਪਾਂ ਵਾਪਸ ਆਉਂਦੇ ਹਾਂ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ ਅਬਾਊਟ ਵਟਸ ਨੈਕਸਟ, ਰਾਈਟ? ਕਿ ਸਾਡੀ ਜੋ ਕਮਿਊਨਿਟੀ ਆਪਣੇ ਇੰਡੀਆ ਤੋਂ ਨਿਕਲ ਕੇ ਸੈਟਲ ਹੋਇਆ ਉਹ ਕਿਸ ਤਰ੍ਹਾਂ ਜੁੜ ਸਕਦੇ ਹੈ, ਕੀ ਉਹਨਾਂ ਨੂੰ ਕਰਨਾ ਚਾਹੀਦਾ ਹੈ, ਐਂਡ ਵਟ ਯੂ ਸੀ ਯੂਰ ਸੈਲਫ ਡੂਇੰਗ ਮੂਵਿੰਗ ਫੋਰਵਰਡ? ਤੁਹਾਨੂੰ 10 ਤੋਂ ਵੱਧ ਸਾਲ ਹੋ ਗਏ ਇਸ ਸੰਸਥਾ ਨਾਲ, ਤੁਹਾਡਾ ਐਕਸਪੀਰੀਅੰਸ ਮੈਂ ਆਲ ਟੇਕ ਦ ਲਿਬਰਟੀ ਟੂ ਸੇ ਪੋਜ਼ਿਟਿਵ ਰਿਹਾ, ਦੈਟਸ ਵਾਈ ਯੂ ਆਰ ਸਟਿਲ ਵਿਦ ਦੈਮ, ਐਂਡ ਤੁਹਾਡੀ ਕੰਟਰੀਬਿਊਸ਼ਨ ਯੂ ਨਾ ਉਹਨਾਂ ਲਈ ਬਹੁਤ ਮਾਇਨੇ ਰੱਖਦੀ ਹੈ। ਬਟ ਵੇਅਰ ਡੂ ਵੀ ਗੋ ਫਰੋਮ ਹੇਅਰ? ਨੈਕਸਟ ਸਟੈਪਸ ਕੀ ਹੋਣੇ ਚਾਹੀਦੇ ਸਾਡੇ ਲਈ, ਪੰਜਾਬ ਲਈ, ਅਤੇ ਜੋ ਪੰਜਾਬ ਵਿੱਚ ਵੱਸਦੇ ਆਪਣੀ ਕਮਿਊਨਿਟੀ ਦੇ ਮੈਂਬਰਸ ਹੈਗੇ ਉਹਨਾਂ ਲਈ? ਬਟ ਇੱਥੇ ਆਪਾਂ ਰੁਕਦੇ ਇੱਕ ਛੋਟੀ ਜਿਹੀ ਬ੍ਰੇਕ ਲਈ, ਤੁਸੀਂ ਜੁੜੇ ਰਹੋ, ਵੀ ਵਿਲ ਬੀ ਰਾਈਟ ਬੈਕ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਵਿੱਚ ਦੁਨੀਆ ਸੇਵ ਕਮਾਈ ਹੈ, ਅਤੇ ਅੱਜ ਸਾਡਾ ਇਹ ਐਪੀਸੋਡ ਸਾਨੂੰ ਲੈ ਕੇ ਆਇਆ ਵੈਸਟ ਲੇਕ ਓਹਾਇਓ। ਗੱਲ ਹੋ ਰਹੀ ਹੈ ਮਿਸਟਰ ਗੁਰਚਰਨ ਸਿੰਘ ਅਤੇ ਉਹਨਾਂ ਦੀ ਵਾਈਫ ਹਰਲੀਨ ਕੌਰ ਦੇ ਨਾਲ। ਥੈਂਕ ਯੂ ਸਭ ਤੋਂ ਪਹਿਲੇ ਤੁਹਾਡਾ ਦੋਨਾਂ ਦਾ ਕਿ ਤੁਸੀਂ ਸਾਡੇ ਲਈ ਥੋੜ੍ਹਾ ਜਿਹਾ ਟਾਈਮ ਕੱਢਿਆ, ਇੱਕ ਬਹੁਤ ਹੀ ਵੱਡੀ ਗੱਲ ਕਰਨ ਲਈ ਜੋ ਕਿ ਹੈ ਪੰਜਾਬ ਦਾ ਫਿਊਚਰ ਅਤੇ ਆਪਣੀ ਕਮਿਊਨਿਟੀ ਦਾ ਫਿਊਚਰ, ਐਂਡ ਕਿੱਦਾਂ ਆਪਾਂ ਉਹਨੂੰ ਰਾਈਟ ਟਰੈਕ 'ਤੇ ਲੈ ਕੇ ਜਾਣਾ ਹੈ। ਗੁਰਚਰਨ ਸਿੰਘ ਜੀ, ਤੁਸੀਂ ਸਾਨੂੰ ਦੱਸਿਆ ਕਿ ਪਿਛਲੇ 10 ਤੋਂ ਵੱਧ ਸਾਲਾਂ ਤੋਂ ਤੁਸੀਂ ਇੱਕ ਸੰਸਥਾ ਨਾਲ ਜੁੜੇ ਹੋਏ ਹੋ, ਬੜੂ ਸਾਹਿਬ, ਐਂਡ ਉਹਨਾਂ ਦੇ ਕੰਮ ਦੇ ਨਾਲ ਤੁਸੀਂ ਪ੍ਰਾਊਡ ਫੀਲ ਕਰਦੇ ਹੋ ਕਿ ਕੋਈ ਸੰਸਥਾ ਇਸ ਤਰ੍ਹਾਂ ਦੀ ਹੈਗੀ ਜੋ ਪੰਜਾਬ ਲਈ ਕੰਮ ਕਰ ਰਹੀ ਹੈ ਉਹਨੂੰ ਰਾਈਟ ਡਾਇਰੈਕਸ਼ਨ ਵਿੱਚ ਲੈ ਕੇ ਜਾਣ ਲਈ। ਪਿਛਲੇ 10 ਸਾਲਾਂ ਦਾ ਐਕਸਪੀਰੀਅੰਸ ਜੋ ਤੁਹਾਡਾ ਰਿਹਾ, ਇਹਨੂੰ ਸਾਡੇ ਲਈ ਸਮ ਅਪ ਕਰੋ, ਕਿੱਦਾਂ ਦਾ ਰਿਹਾ ਐਕਸਪੀਰੀਅੰਸ? ਅਸੀਂ ਜਦੋਂ ਇਨ ਕੋਂਟੈਕਟ ਜਦੋਂ ਆਏ ਅਸੀਂ ਬੜੂ ਸਾਹਿਬ ਨਾਲ, ਜਦੋਂ ਦੇਖਿਆ ਪ੍ਰੋਗਰਾਮ ਉਹਨਾਂ ਦੇ ਦੇਖੇ, ਸਕੂਲ ਬਣਾ ਰਹੇ ਨੇ, ਬੱਚਿਆਂ ਨੂੰ ਹੈਲਪ ਕਰ ਰਹੇ ਨੇ, ਜਿਹੜੇ ਲੋੜਵੰਦ ਬੱਚੇ ਹੈਗੇ ਨੇ ਜਿਹੜੇ ਫੀਸ ਨਹੀਂ ਪੇ ਕਰ ਸਕਦੇ ਆਪਣੇ ਆਪ, ਅਤੇ ਜਿਹੜਾ ਮਾਹੌਲ ਚੱਲਦਾ ਸੀ ਉੱਥੇ ਨਸ਼ੇ ਨਾਲ, ਨਸ਼ਿਆਂ ਵਿੱਚ ਪੈ ਗਏ ਸੀ ਉੱਥੇ ਆਪਣੇ, ਅਸੀਂ ਇੱਕ ਰੇ ਆਫ ਲਾਈਟ ਹੁੰਦਾ ਜਿਹੜੀ ਦੇਖੀ, ਲਾਈਟ ਐਟ ਦੀ ਐਂਡ ਆਫ ਦ ਟਨਲ ਜਿਹੜੀ ਹੈ ਉਹ ਦਿਖਦੀ ਸੀ, ਬਈ ਇੱਕ ਇਹ ਆਰਗਨਾਈਜੇਸ਼ਨ ਹੈ ਜਿਹੜੀ ਪੰਜਾਬ ਵਿੱਚ ਕੁਛ ਚੇਂਜ ਲੈ ਕੇ ਆ ਸਕਦੀ ਹੈ। ਅਤੇ ਉਹਦੇ ਵਿੱਚ ਫਿਰ ਅਸੀਂ ਦੇਖਿਆ ਵੀ ਇਹ ਜਿਹੜੇ ਕਿੰਨੇ ਸ਼ੋਰਟ ਪੀਰੀਅਡ ਦੇ ਵਿੱਚ ਕਿੱਥੋਂ ਕਿੰਨੇ ਸਕੂਲ ਹੈਗੇ ਸੀ, ਕਿੰਨੇ ਬਣਾ ਚੁੱਕੇ ਨੇ, ਅਤੇ ਅੱਗੇ ਯੂਨੀਵਰਸਿਟੀ ਵੀ ਪਲੈਨ ਹੈਗੀ ਹੈ, ਅਤੇ ਅੱਗੇ ਇਹਨਾਂ ਦੇ ਸਕੂਲ ਹੋਰ ਵੀ ਪਲੈਨ ਹੈਗੇ ਨੇ, ਅਤੇ ਉਹ ਫਿਰ ਹਰ ਸਾਲ ਅਸੀਂ ਦੇਖਦੇ ਸੀ ਕੀਪ ਔਨ ਐਡਿੰਗ ਐਡੀਸ਼ਨਲ ਸਕੂਲਸ, ਅਤੇ ਉਸ ਚੀਜ਼ ਦੀ ਬਹੁਤ ਸਾਨੂੰ ਖੁਸ਼ੀ ਹੁੰਦੀ ਸੀ। ਅਤੇ ਸਾਡਾ ਆਪਣੇ ਦਿਲ ਤੋਂ ਅਸੀਂ ਕਹਿੰਦੇ ਹਾਂ ਵੀ ਅਸੀਂ ਚਾਹੁੰਦੇ ਹਾਂ ਕਿ ਇੱਕ ਇੱਕ ਹਰ ਇੱਕ ਸਿਟੀ ਦੇ ਵਿੱਚ, ਹਰ ਇੱਕ ਗਾਂਵ ਦੇ ਵਿੱਚ, ਉੱਥੇ ਪਿੰਡਾਂ ਦੇ ਵਿੱਚ, ਹਾਂਜੀ ਹਾਂਜੀ, ਪਿੰਡਾਂ ਦੇ ਵਿੱਚ ਬੜੂ ਸਾਹਿਬ ਦੇ ਸਕੂਲ ਬਣ ਜਾਣ, ਤਾਂ ਜੋ ਜਿੱਥੇ ਸਾਨੂੰ ਨਾ ਕਿ ਆਪਣੀ ਦੁਨਿਆਵੀ ਵਿੱਦਿਆ ਮਿਲੇ, ਨਾਲ ਨਾਲ ਅਧਿਆਤਮਿਕ ਵਿੱਦਿਆ ਆਪਣੇ ਗੁਰਸਿੱਖੀਆਂ ਨਾਲ ਜੁੜ ਸਕੀਏ, ਨਸ਼ਿਆਂ ਦਾ ਕੰਟਰੋਲ ਕੀਤਾ ਜਾ ਸਕੇ, ਅਤੇ ਉਸ ਵਾਸਤੇ ਸਾਨੂੰ ਇੱਕ ਬੜੀ ਖੁਸ਼ੀ ਆ ਵੀ ਹੈ ਜਿੱਥੇ ਜੋ ਪਿੱਛੇ ਕਰ ਰਹੀ ਹੈ ਜੋ ਅੱਗੇ ਕਰਨਗੇ ਉਹਦੇ 'ਚ ਮਹਾਰਾਜ ਆਪ ਹੀ ਸਹਾਈ ਹੋਣਗੇ, ਲੇਕਿਨ ਅਸੀਂ ਰਿਜ਼ਲਟਸ ਦੇਖੇ ਨੇ। ਹਾਂਜੀ ਹਾਂਜੀ, ਅਤੇ ਸਾਨੂੰ ਇਹ ਕਾਲਜ ਆਪਣੇ ਆਪਣੇ ਆਪ ਕਰਨਾ ਪੈਣਾ, ਆਪਣੀ ਕਮਿਊਨਿਟੀ ਵਾਸਤੇ ਕਰਨਾ ਪੈਣਾ, ਤਾਂ ਜੇ ਜਿੱਥੇ ਹੋਰ ਵਰਲਡ ਵਾਈਡ ਉਹ ਤਰੱਕੀ ਹੋ ਰਹੀ, ਸਾਡੇ ਪੰਜਾਬ ਵਿੱਚ ਵੀ ਤਰੱਕੀ ਹੋਵੇ, ਅੱਗੇ ਵਧੇ ਪੰਜਾਬ, ਅੱਗੇ ਵਧੇ। ਹਾਂਜੀ, ਅਤੇ ਪੰਜਾਬ ਦੀ ਤਰੱਕੀ ਲਈ ਜਦੋਂ ਇਸ ਪਰਟੀਕੁਲਰ ਸੰਸਥਾ ਦੀ ਗੱਲ ਆਉਂਦੀ ਹੈ, ਡਿਸਪਾਈਟ ਉਹ ਜੋ ਕੰਮ ਕਰ ਰਹੇ ਹੈ, ਸਮਟਾਈਮਸ ਲੋਕ ਨੈਗੇਟਿਵ ਗੱਲਾਂ ਵੀ ਕਰਦੇ ਹੈ, ਰਾਈਟ? ਜੋ ਲੋਕ ਇਸ ਸੰਸਥਾ ਬਾਰੇ ਕਹਿੰਦੇ ਕਿ ਓਕੇ ਇਹ ਫੰਡਸ ਮਿਸਯੂਜ ਕਰਦੇ ਆ, ਔਰ ਬੱਚਿਆਂ ਦਾ ਐਜੂਕੇਸ਼ਨ ਸਟੈਂਡਰਡਸ ਨਹੀਂ ਹੈਗੇ, ਉਹਨਾਂ ਨੂੰ ਤੁਸੀਂ ਕੀ ਕਹੋਗੇ? ਤੁਹਾਡਾ ਐਕਸਪੀਰੀਅੰਸ ਰਿਹਾ ਇਹਨਾਂ ਨਾਲ ਇੰਨੇ ਸਾਲਾਂ ਦਾ, ਤੁਹਾਡੀ ਬੈਕਗਰਾਊਂਡ ਵੀ ਅਕਾਊਂਟਿੰਗ 'ਚ ਹੈਗੀ, ਤੁਸੀਂ ਥੋੜ੍ਹੀ ਜਿਹੀ ਇਹਦੇ 'ਤੇ ਚਾਨਣ ਪਾ ਸਕਦੇ ਹੋ ਸਾਡੇ ਲਈ ਕਿ ਇਹ ਇਨ ਤਰ੍ਹਾਂ ਦੇ ਨੈਗੇਟਿਵ ਕਮੈਂਟਸ ਨੂੰ ਤੁਸੀਂ ਕਿੱਦਾਂ ਰਿਸਪੋਂਡ ਕਰੋ? ਹਾਂਜੀ ਹਾਂਜੀ, ਦੇਖੋ ਜੀ, ਜਿਵੇਂ ਤੁਸੀਂ ਵਰਲਡ ਵਾਈਡ ਕੋਈ ਵੀ ਆਰਗਨਾਈਜੇਸ਼ਨ ਲੈ ਲਓ, ਉਹਦੇ 'ਚ ਕਦੀ ਵੀ ਪਰਫੈਕਸ਼ਨ ਕਿੱਥੇ ਨਹੀਂ ਮਿਲੇਗੀ ਤੁਹਾਨੂੰ, ਤੁਸੀਂ ਭਾਵਦੇ ਹੋ ਪਰਫੈਕਸ਼ਨ ਹੋ ਜਾਏ, ਪਰਫੈਕਸ਼ਨ ਨਹੀਂ ਹੋਏਗੀ।
ਉਹਦੇ ਵਿੱਚ ਆਰਗੇਨਾਈਜੇਸ਼ਨ ਵਿੱਚ ਤੁਹਾਡੇ ਕੋਲ ਅਗਰ 1000 ਲੋਕ ਕੰਮ ਕਰਨ ਵਾਲੇ 'ਚ ਹੋ ਸਕਦਾ ਉਹਦੇ ਵਿੱਚ ਕੁਛ ਊਣਤਾਈਆਂ ਹੋਣ ਕੋਈ 2, 4, 5 ਦੇ ਵਿੱਚ, ਉਹਦੇ ਨਾਲ ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਪੂਰੀ ਸੰਸਥਾ ਨੂੰ ਬਦਨਾਮ ਕਰ ਦਿਓ, ਰਿਊਮਰਸ ਫੈਲਾ ਦਿਓ ਉਹਦੀਆਂ। ਸਾਨੂੰ ਇਹ ਦੇਖਣਾ ਵੀ ਐਟ ਦੀ ਐਂਡ ਆਫ ਦਾ ਡੇ ਸਾਡਾ ਪੰਜਾਬ ਕਿਵੇਂ ਸੁਧਰ ਸਕਦਾ, ਤਰੱਕੀ ਕਿਵੇਂ ਹੋ ਸਕਦੀ। ਐਜੂਕੇਸ਼ਨ ਨੰਬਰ 1 ਹੈ, ਬੇਸ਼ੱਕ ਉਹ ਮੁੰਡੇ ਹੋਣ ਜਾਂ ਕੁੜੀਆਂ ਹੋਣ, ਐਜੂਕੇਸ਼ਨ ਉਹਨੂੰ ਦੇਣੀ। ਉਹ ਜਦੋਂ ਐਜੂਕੇਸ਼ਨ ਮਿਲੇਗੀ ਤਾਂ ਅਸੀਂ ਸਾਡਾ ਪੰਜਾਬ ਤਰੱਕੀ ਕਰ ਸਕੇਗਾ, ਉਹ ਤਰੱਕੀ ਕਰ ਸਕੇਗਾ ਉਹਦੇ ਨਾਲ, ਉਹ ਫਿਰ ਦੇ ਵਿਲ ਬੀ ਕੰਟਰੀਬਿਊਟਿੰਗ ਡਾਊਨ, ਉਹਦਾ ਰਿਪਲ ਇਫੈਕਟ ਹੈਗਾ ਉਹਦਾ। ਹਾਂਜੀ, ਅਤੇ ਅਸੀਂ ਤਾਂ ਇਹ ਆਸ ਲਗਾ ਰੱਖੇ ਹਾਂ ਵੀ ਆਪਣਾ ਜਿੰਨਾ ਇਹਨਾਂ ਦੇ ਐਕਸਪੈਂਸ਼ਨ ਹੋਏ ਓਨੀ ਹੀ ਘੱਟ ਹੈ। ਹਾਂਜੀ, ਅਤੇ ਐਕਸਪੈਂਸ਼ਨ ਦੀ ਜਦੋਂ ਗੱਲ ਆਉਂਦੀ ਹੈ, ਲੈਟਸ ਨਾਓ ਟਾਕ ਅਬਾਊਟ ਕਿ ਵਟ ਯੂਅਰ ਹੋਪ ਇਜ਼ ਫੋਰ ਦਾ ਫਿਊਚਰ। ਇੰਨੇ ਸਾਲਾਂ ਦਾ ਤੁਸੀਂ ਹੁਣ ਐਕਸਪੀਰੀਅੰਸ ਰੱਖਿਆ ਇਹਨਾਂ ਦੇ ਨਾਲ, ਯੂ ਆਰ ਯੂ ਨੋ ਹੈਪੀ ਐਂਡ ਪ੍ਰਾਊਡ ਆਫ ਦਾ ਡਾਇਰੈਕਸ਼ਨ ਦੇ ਗੋਇੰਗ ਇਨ, ਬਟ ਤੁਹਾਡੇ ਖਿਆਲ 'ਚ ਅੱਗੇ ਕਿੱਦਾਂ ਸਾਨੂੰ ਜਾਣਾ ਚਾਹੀਦਾ ਬੜੂ ਸਾਹਿਬ ਨੂੰ ਪੰਜਾਬ ਲਈ ਜੋ ਇਹ ਕੰਮ ਕਰ ਰਿਹਾ? Where do you see them going or want them to go in the next 5-10 years? ਹਾਂਜੀ ਹਾਂਜੀ, ਉਹਦਾ ਬੜਾ ਈਜ਼ੀ ਹੈ ਜੀ, ਉਹਦਾ ਬਹੁਤ ਤਰੀਕਾ ਈਜ਼ੀ ਹੈ। ਜੋ ਕ੍ਰਿਸਚਨ ਵਰਲਡ ਵਿੱਚ ਚੱਲਦਾ ਹੈ ਬਈ, ਸਪੋਂਸਰ ਇਜ਼ ਚਾਈਲਡ। ਤੁਸੀਂ ਇੱਕ ਬੱਚਾ ਇੱਕ ਘਰ 31 ਡਾਲਰਸ 51 ਡਾਲਰਸ ਵਗੈਰਾ ਜੋ ਵੀ ਹੈ ਪਰ ਮੰਥ, ਉਹ ਤੁਸੀਂ ਸਪੋਂਸਰ ਕਰਕੇ ਬੜਾ ਈਜ਼ੀਲੀ ਇਹਨੂੰ ਅਸੀਂ ਸਕਸੀਡ ਕਰ ਸਕਦੇ ਹਾਂ ਇਹਦੇ ਵਿੱਚ। ਅਤੇ ਇਸ ਵਾਸਤੇ ਸਾਡੀ ਤਾਂ ਸਿਰਫ ਇਹ ਹੀ ਬੇਨਤੀ ਅਸੀਂ ਕਰ ਸਕਦੇ ਹਾਂ ਬਈ, ਸਾਰੇ ਇਹਦੇ ਵਿੱਚ ਆਪਣਾ ਯੋਗਦਾਨ ਪਾਓ ਅਤੇ ਉਹਦੇ ਵਿੱਚ ਇਹ ਉਹਦੇ ਪ੍ਰੋਫੈਕਸ਼ਨ ਢੂੰਡੋ। ਹਾਂਜੀ, ਤੁਸੀਂ ਇਹਨੂੰ ਕਰੋ ਅਤੇ ਉਹਦਾ ਇੰਪੈਕਟ ਤੁਸੀਂ ਆਪੇ ਦੇਖੋਗੇ। ਇਨ ਦੀ ਈਅਰਸ ਟੂ ਕਮ ਇਟਸ ਗੋਇੰ ਟੂ ਹੈਵ ਅ ਲੌਂਗ ਲੌਂਗ ਟਰਮ ਇੰਪੈਕਟ। ਅਤੇ ਅਸੀਂ ਤਾਂ ਆਸ ਕਰਦੇ ਹਾਂ ਸਾਰੇ ਇਹਦੇ ਵਿੱਚ ਇਨਵੋਲਵ ਹੋਣਗੇ, ਸਿੱਖ ਕਮਿਊਨਿਟੀ ਇਨਵੋਲਵ ਹੋਏਗੀ, ਆਪਣੀ ਸਿੱਖ ਕਮਿਊਨਿਟੀ ਵਾਸਤੇ ਅਸੀਂ ਇਨਵੋਲਵ ਹੋਣਾ। ਹਾਂਜੀ, ਅਸੀਂ ਆਪਣਾ ਉਹਦੇ 'ਚ ਕੀ ਹੈ ਸਕਾਰਥਾ, ਅਸੀਂ ਆਪਣਾ ਜੀਵਨ ਸਕਾਰਥਾ ਕਰਨਾ ਹੈ, ਅਸੀਂ ਕਿਸੇ ਵਾਸਤੇ ਨਹੀਂ ਕਰਨਾ, ਅਸੀਂ ਆਪਣੇ ਸਕਾਰਥਾ। ਨਾਲੇ ਜਿਹੜਾ ਬੱਚਾ ਤੁਸੀਂ ਅਡਾਪਟ ਕਰੋਗੇ, ਜਦੋਂ ਤੁਸੀਂ ਉਹਨੂੰ ਦੇਖੋਗੇ ਉਹਦੀ ਪ੍ਰੋਗਰੈਸ ਦੇਖੋਗੇ, ਅਤੇ ਤੁਹਾਨੂੰ ਆਪੇ ਹੀ ਅੰਦਰੋਂ ਦੀ ਹੁੰਦਾ ਆਪਣੇ ਬੱਚਿਆਂ ਨੂੰ ਤਾਂ ਅਸੀਂ ਪੜ੍ਹਾਈ ਦਾ ਸਾਰਾ ਕੁਛ ਕਰੀਦਾ, ਅਤੇ ਬਟ ਜਦੋਂ ਤੁਸੀਂ ਉੱਥੋਂ ਦੀ ਅਡਾਪਟ ਕਰਕੇ ਜਦੋਂ ਬੱਚੇ ਦੇਖਦੇ ਆ ਵੀ ਵੱਡਾ ਹੋ ਗਿਆ, ਹਾਈ ਸਕੂਲ ਪਹੁੰਚ ਗਿਆ, ਇੱਧਰ ਹੋ ਗਿਆ, ਦੈਟ ਗਿਵਸ ਯੂ ਅ ਸੈਟਿਸਫੈਕਸ਼ਨ ਵੀ ਚਲੋ ਥੋੜ੍ਹਾ ਜਿਹਾ ਸਾਡਾ ਵੀ ਉਹਦੇ ਵਿੱਚ ਕੰਟਰੀਬਿਊਸ਼ਨ ਚਲਾ ਗਿਆ। ਬੱਚਿਆਂ ਦੀ ਪੜ੍ਹਾਈ ਅਤੇ ਅਗਲੀ ਪੀੜ੍ਹੀ ਦੀ ਸਫਲਤਾ ਐਬਸੋਲੂਟਲੀ ਇਜ਼ ਦ ਵੇ ਟੂ ਇਨਸ਼ੋਰ ਕਿ ਪ੍ਰੋਗਰੈਸ ਹੋਏ ਨੈਕਸਟ ਜਨਰੇਸ਼ਨ ਵਿੱਚ। ਜੋ ਆਪਣੀ ਹਿਸਟਰੀ ਦੀ ਪ੍ਰੈਜ਼ਰਵੇਸ਼ਨ ਹੈ, ਉਹਦੇ ਬਾਰੇ ਜੋ ਐਜੂਕੇਸ਼ਨ, ਜੋ ਧਾਰਮਿਕ ਵਿੱਦਿਆ ਤੁਸੀਂ ਕਿਹਾ, ਉਹਦੀ ਇੰਪੋਰਟੈਂਸ ਦੱਸੋ ਕਿ ਅੱਜ ਦੇ ਟਾਈਮ ਵਿੱਚ ਜਦੋਂ ਫੈਕਟਸ ਬੜੇ ਫਲੂਇਡ ਜਿਹੇ ਹੋ ਗਏ ਹੈ, ਕੋਈ ਵੀ ਆਪਣੀ ਫੈਕਟਸ ਖੁਦ ਹੀ ਬਣਾ ਲੈਂਦਾ ਹੈ, ਅੱਜ ਦੇ ਟਾਈਮ ਵਿੱਚ ਕਿੰਨੀ ਇੰਪੋਰਟੈਂਸ ਹੈਗੀ ਆਪਣੀ ਹਿਸਟਰੀ ਅਤੇ ਜੋ ਆਪਣੀ ਰਿਲੀਜੀਅਸ ਪ੍ਰੈਜ਼ਰਵੇਸ਼ਨ ਹੈ ਉਹਦੀ? ਜਿਵੇਂ ਅਸੀਂ ਪਹਿਲੇ ਕਿਹਾ ਵੀ ਇੱਕ ਦੁਨਿਆਵੀ ਵਿੱਦਿਆ ਦੇ ਬੜੇ ਸਕੂਲ ਹੈਗੇ ਨੇ, ਕਾਲਜਿਸ ਹੈਗੇ ਨੇ, ਲੇਕਿਨ ਕੋਈ ਵਿਰਲਾ ਵਿਰਲੀ ਕੋਈ ਸੰਸਥਾ ਹੈਗੀ ਹੈ, ਕੋਈ ਕਾਲਜ ਹੈ, ਸਕੂਲ ਹੈ, ਜਿੱਥੇ ਪੜ੍ਹਾਈ ਦੁਨਿਆਵੀ ਪੜ੍ਹਾਈ ਕਰਾਉਣ ਦੇ ਨਾਲ ਨਾਲ ਉਹਨਾਂ ਨੂੰ ਅਧਿਆਤਮਿਕ ਪੜ੍ਹਾਈ ਵੀ ਕਰਾਈ ਜਾ ਰਹੀ ਹੈ, ਗੁਰਮਤ ਦੇ ਬਾਰੇ ਦੱਸਿਆ ਜਾ ਰਿਹਾ ਹੈ। ਅਤੇ ਉਹਦੇ ਵਿੱਚ ਕੋਈ ਵੀ ਟੂ ਮਾਈ ਨੌਲੇਜ ਇਨ ਪੰਜਾਬ ਕੋਈ ਐਸਾ ਸਕੂਲ ਜਾਂ ਕਾਲਜ ਜਾਂ ਸੰਸਥਾ ਨਹੀਂ ਦਿਖਦੀ ਜਿਹੜੀ ਕਿ ਇਸ ਲੈਵਲ 'ਤੇ ਕੰਮ ਕਰ ਰਹੀ ਹੋਏ, ਜੋ ਬੜੂ ਸਾਹਿਬ ਕਰ ਰਿਹਾ। ਹਿਸਟਰੀ ਨਾਲ ਜੇ ਆਪਣੇ ਅਸੀਂ ਹਿਸਟਰੀ ਨਾਲ ਨਹੀਂ ਜੋੜਾਂਗੇ, ਜੇ ਹਿਸਟਰੀ ਨਹੀਂ ਹਿਸਟਰੀ ਭੁੱਲ ਜਾਵਾਂਗੇ ਤਾਂ ਆਈ ਥਿੰਕ ਵੀ ਆਰ ਜਸਟ ਗੋਇੰਗ ਟੂ ਕੱਟ ਅਵਰ ਰੂਟਸ। ਅਤੇ ਜੇ ਰੂਟਸ ਨਹੀਂ ਹੋਣਗੇ ਤਾਂ ਫਿਰ ਉਹਦੇ ਉੱਤੇ ਕੋਈ ਆਈ ਡੋਂਟ ਥਿੰਕ ਅੱਗੇ ਕੁਛ ਮਤਲਬ ਬਣ ਸਕਦਾ ਹੈ। ਐਂਡ ਜੋ ਆਪਣੇ ਕਮਿਊਨਿਟੀ ਦੇ ਮੈਂਬਰਸ ਹੋਰ ਕੰਟਰੀਜ਼ ਵਿੱਚ ਵੱਸਦੇ ਉਹਨਾਂ ਲਈ ਤਾਂ ਹੋਰ ਵੀ ਇਹ ਚੀਜ਼ ਇੰਪੋਰਟੈਂਟ ਹੈ, ਜੋ ਆਪਣੀ ਨੈਕਸਟ ਜਨਰੇਸ਼ਨ ਭਾਵੇਂ ਉਹ ਅਮੈਰੀਕਾ, ਕੈਨੇਡਾ, UK 'ਚ ਜੰਮਦੇ ਆ, ਪਲਦੇ ਆ, ਉਹਨਾਂ ਲਈ ਤਾਂ ਇਹ ਹਿਸਟਰੀ ਅਤੇ ਇਹ ਨੌਲੇਜ ਬਹੁਤ ਈਵਨ ਮੋਰ ਮਾਇਨੇ ਰੱਖਦੀ ਹੈ। ਸਾਡੇ ਕੋਲ ਸਮਾਂ ਹੁਣ ਥੋੜ੍ਹਾ ਜਿਹਾ ਰਹਿ ਗਿਆ, ਅਤੇ ਕਲੋਜ਼ਿੰਗ ਵਿੱਚ ਮੈਂ ਤੁਹਾਨੂੰ ਅਰਜ ਕਰਾਂਗੀ ਕਿ ਤੁਸੀਂ
ਆਡੀਅੰਸ ਨੂੰ ਦੱਸੋ ਜੋ ਲੋਕ ਸਾਨੂੰ ਵੇਖ ਰਹੇ ਆ ਅੱਜ ਜੋ ਸ਼ਾਇਦ ਸੋਚ ਰਹੇ ਹੋਣ ਇਸ ਦਿਸ ਟਾਈਮ ਆਫ ਈਅਰ ਸਾਰੇ ਸੋਚਦੇ ਕਿ ਸਾਨੂੰ ਕੁਛ ਚੈਰੀਟੇਬਲ ਕਰਨਾ ਚਾਹੀਦਾ ਹੈ ਬਟ ਸਮਟਾਈਮਸ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿਸ ਪਾਸੇ ਮੈਂ ਆਪਣਾ ਕੰਟਰੀਬਿਊਸ਼ਨ ਪਾਵਾਂ ਦੈਟ ਵੇਅਰ ਇਜ਼ ਇਟ ਵਰਥ ਇਟ ਫੋਰ ਮੀ ਟੂ ਡੂ ਦੈਟ ਤੁਸੀਂ ਉਨ ਆਡੀਅੰਸ ਮੈਂਬਰਸ ਨੂੰ ਕੀ ਦੱਸਣਾ ਚਾਹੋਗੇ ਜੋ ਸੋਚ ਰਹੇ ਕੰਟਰੀਬਿਊਟ ਕਰਨ ਲਈ ਜਾਂ ਸ਼ਾਇਦ ਉਹਨਾਂ ਦੇ ਦਿਮਾਗ 'ਚ ਕੋਈ ਕੁਐਸਚਨ ਹੈਗੇ ਕਿਸੇ ਇਸ ਤਰ੍ਹਾਂ ਦੀ ਸੰਸਥਾ ਬਾਰੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਘੱਟ ਤੋਂ ਘੱਟ ਇੱਕ ਅਡੋਪਟ ਏ ਚਾਈਲਡ ਔਰ ਕੰਟਰੀਬਿਊਟ ਮੰਥਲੀ ਉਹਨਾਂ ਨੂੰ ਤੁਸੀਂ ਕੰਟਰੀਬਿਊਟ ਮੰਥਲੀ ਕਰ ਸਕਦੇ ਹੋ ਬੜਾ ਈਜ਼ੀ ਹੈ ਔਰ ਤੁਸੀਂ ਉਹਨੂੰ ਈਅਰਲੀ ਕਰ ਸਕਦੇ ਹੋ ਅਤੇ ਉਹਦੇ ਵਿੱਚ ਤੁਹਾਨੂੰ ਸੈਟਿਸਫੈਕਸ਼ਨ ਬੜਾ ਮਿਲੇਗਾ ਤੂੰ ਸਾਰੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਅਤੇ ਉਹਦੇ ਵਿੱਚ ਫਿਰ ਅਸੀਂ ਇਹ ਵੀ ਦੇਖਦੇ ਵੀ ਕਿੰਨਾ ਪੈਸਾ ਅਸੀਂ ਖਰਚ ਕਰਦਾ ਉਹਦੇ ਵਿੱਚ ਐਫਰਟ ਲਗਾਈਦਾ ਭਾਈ ਜੋੜ ਵੀ ਬੜੀ ਕਰੀਦੀ ਹੈ ਲੇਕਿਨ ਜਿੱਥੇ ਜ਼ਰੂਰਤ ਹੈਗੀ ਹੈ ਜਿੱਥੇ ਲੋੜਵੰਦ ਬੱਚਿਆਂ ਦੀ ਪੜ੍ਹਾਈ ਦੀ ਜ਼ਰੂਰਤ ਹੈਗੀ ਹੈ ਉਹਦੇ ਵਿੱਚ ਤੁਸੀਂ 31 ਡਾਲਰਸ ਏ ਮੰਥ ਕੱਢੋ ਜਾਂ 51 ਡਾਲਰਸ ਏ ਮੰਥ ਕੱਢੋ ਜਾਂ 550 ਡਾਲਰਸ ਏ ਈਅਰ ਕੱਢੋ ਇਟਸ ਡੂਏਬਲ ਹਾਂਜੀ ਕੋਈ ਹੈ ਜ਼ਰੂਰੀ ਨਹੀਂ ਕਿ ਤੁਹਾਨੂੰ ਉਹਦੇ 'ਚ ਯੂਰ ਕੰਟਰੀਬਿਊਟ 1000 ਡਾਲਰਸ ਹੈ ਅਤੇ ਤੁਸੀਂ ਉਹਨੂੰ ਇਹ ਵਿਸ਼ ਆਪਣਾ ਗੁਰੂ ਮਹਾਰਾਜ 'ਤੇ ਉਹ ਆਸਰਾ ਲੈ ਕੇ ਚੱਲੋ ਬਈ ਇਹ ਪਰਫੈਕਸ਼ਨ ਨਹੀਂ ਨਾ ਦੇਖੋ ਉੱਥੇ ਆਪਣਾ ਕੰਟਰੀਬਿਊਟ ਇੱਕ ਬੱਚਾ ਘਰ ਤੋਂ ਘਰ ਡੇ ਉਹਨਾਂ ਦਾ ਜੋ ਪ੍ਰੋਗਰਾਮ ਹੈ ਉਹ ਜੁਆਇਨ ਕਰ ਲਓ ਅਤੇ ਉਹਦਾ ਤੁਹਾਨੂੰ ਉਹਦਾ ਰਿਟਰਨ ਆਫ ਇਨਵੈਸਟਮੈਂਟ ਹੈਗੀ ਹੈ ਤੁਹਾਡੇ ਆਪਣੇ ਘਰ ਦੇ ਵਿੱਚ ਖੁਸ਼ਹਾਲੀ ਹੈ ਤੁਸੀਂ ਗੁਰੂ ਮਹਾਰਾਜ ਦਾ ਵੋਟ ਲੈ ਕੇ ਤੁਸੀਂ ਉਹ ਲੋੜਵੰਦਾਂ ਦੀ ਹੈਲਪ ਕਰਦੇ ਪਏ ਹੋ ਅਤੇ ਆ ਸਕਦੇ ਹਾਂ ਬਈ ਜਿਹੜੇ ਇਸ ਵਿੱਚ ਥੋੜ੍ਹੇ ਜਿਹੇ ਡਬਲ ਮਾਈਂਡ ਹੋਏ ਪਏ ਨੇ ਕੰਟਰੀਬਿਊਸ਼ਨ ਕਰਨ ਦੇ ਵਿੱਚ ਇੱਕ ਚਾਂਸ ਦੇਣਗੇ ਬੜੂ ਸਾਹਿਬ ਨੂੰ ਇੱਕ ਬੱਚਾ ਅਡੋਪਟ ਕਰਕੇ ਅਤੇ ਥੈਂਕ ਯੂ ਸੋ ਮੱਚ ਗੁਰਚਰਨ ਸਿੰਘ ਜੀ ਹਰਲੀਨ ਕੌਰ ਜੀ ਤੁਸੀਂ ਸਾਡੇ ਨਾਲ ਜੁੜੇ ਸਾਨੂੰ ਆਪਣੇ ਐਕਸਪੀਰੀਅੰਸ ਬਾਰੇ ਦੱਸਿਆ ਅਤੇ ਆਡੀਅੰਸ ਨੂੰ ਇਹ ਦੱਸਿਆ ਕਿ ਅਗਰ ਉਹ ਵੀ ਇਸ ਪਾਸੇ ਜੁੜਨਾ ਚਾਹੁੰਦੇ ਹੈ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ ਮੈਂ ਆਡੀਅੰਸ ਨੂੰ ਇਹ ਦੱਸਣਾ ਚਾਹਾਂਗੀ ਕਿ ਅਗਰ ਤੁਸੀਂ ਵੀ ਸੋਚ ਰਹੇ ਹੋ ਕਿਸੇ ਤਰ੍ਹਾਂ ਕੰਟਰੀਬਿਊਟ ਕਰਨ ਲਈ ਬੜੂ ਸਾਹਿਬ ਇੱਕ ਇਸ ਤਰ੍ਹਾਂ ਦੀ ਸੰਸਥਾ ਹੈ ਜਿਨ੍ਹਾਂ ਦੇ ਨਾਲ ਜਸ ਪੰਜਾਬੀ ਬੜੀ ਕਲੋਜ਼ਲੀ ਫੋਲੋ ਕਰਕੇ ਉਹਨਾਂ ਦੀ ਕੰਮਾਂ 'ਤੇ ਚਾਨਣ ਪਾ ਰਿਹਾ ਹੈ ਉਹਨਾਂ ਦੀ ਕਵਰੇਜ ਆਪਾਂ ਕਰਦੇ ਹਾਂ ਸੋ ਸਾਨੂੰ ਦਿਸਦਾ ਕਿ ਉਹ ਕੰਮ ਕੀ ਕਰ ਰਿਹਾ ਐਂਡ ਪੰਜਾਬ ਕਿਸ ਡਾਇਰੈਕਸ਼ਨ ਵਿੱਚ ਉਹਨਾਂ ਨੂੰ ਲੈ ਕੇ ਜਾਣਾ ਚਾਹੁੰਦੇ ਹਨ ਲੈ ਕੇ ਜਾ ਰਿਹਾ ਅਤੇ ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ ਤਾਂ ਸਾਰੀ ਇਨਫੋਰਮੇਸ਼ਨ ਤੁਹਾਡੇ ਕੋਲ ਸਕਰੀਨ 'ਤੇ ਆ ਰਹੀ ਹੈ ਤੁਸੀਂ ਕਾਲ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ ਅਡੋਪਟ ਕਰਨਾ ਚਾਹੁੰਦੇ ਹੋ ਚਾਈਲਡ ਨੂੰ ਜਿੱਦਾਂ ਤੁਸੀਂ ਕਿਹਾ $31 ਅ ਮੰਥ ਅਗਰ ਆਪਾਂ ਆਪਣੀ ਇੱਕ ਦਿਨ ਦੀ ਕਾਫੀ ਵੀ ਸਕਿੱਪ ਕਰਕੇ ਉਹ ਪੈਸਾ ਵੀ ਪਾਉਂਦੇ ਹਾਂ ਈਵਨ ਦੈਟ ਇਜ਼ ਇਨਫ ਟੂ ਕਵਰ ਦੈਟ ਕੋਸਟ ਇਟਸ ਨਾਟ ਅ ਬਿਗ ਅਮਾਊਂਟ ਬਟ ਇਹਦੇ ਨਾਲ ਹੀ ਮੈਂ ਸਮਾਪਤੀ ਕਰਾਂਗੀ ਇਸ ਪ੍ਰੋਗਰਾਮ ਦੀ ਥੈਂਕ ਯੂ ਫੋਰ ਵਾਚਿੰਗ ਇਹ ਪ੍ਰੋਗਰਾਮ ਸੀਗਾ ਵਿੱਚ ਦੁਨੀਆ ਸੇਵ ਕਮਾਈਏ ਮੈਂ ਹਾਂ ਆਸ਼ਮਿਤਾ ਐਂਡ ਪਲੀਜ਼ ਸਟੇ ਟਿਊਨਡ